ਚੜਨ ਵਾਲਿਓ ਹੱਕਾਂ ਦੀ ਪੇਟੀ ਉੱਤੇ ਤੁਹਾਨੂੰ ਸ਼ਰਧਾ ਦੇ ਫੁੱਲ ਚੜਾਉਣ ਲੱਗਿਆ, ਤੁਹਾਡੀ ਯਾਦ ਵਿੱਚ ਬੈਠ ਕੇ ਦੋ ਘੜੀਆਂ ਇੱਕ ਦੋ ਪਿਆਰ ਦੇ ਹੰਝੂ ਬਹਾਣ ਲੱਗਿਆ, ਤੁਹਾਨੂੰ ਮਿਲੂ ਹੁੰਗਾਰਾ ਸੰਸਾਰ ਵਿੱਚੋਂ ਮੁੱਢ ਬੰਨਿਆ ਤੁਸੀਂ ਕਹਾਣੀਆਂ ਦਾ, ਸਹੁੰ ਖਾਂਦੇ ਹਾਂ ਅਸੀਂ ਜਵਾਨੀਆਂ ਦੀ, ਮੁੱਲ ਤਾਰਾਂਗੇ ਅਸੀਂ ਕੁਰਬਾਨੀਆਂ ਦਾ, ਜਿੱਥੇ ਗਏ ਹੋ ਅਸੀਂ ਵੀ ਆਏ ਜਾਣੋ, ਤੇ ਬਲਦੀ ਚਿਖਾ ਹੁਣ ਠੰਡੀ ਨਾ ਹੋਣ ਦੇਣੀ, ਗਰਮ ਰੱਖਾਂਗੇ ਦੌਰ ਕੁਰਬਾਨੀਆਂ ਦਾ, ਲਹਿਰ ਹੱਕਾਂ ਦੀ ਰੰਡੀ ਨਾ ਹੋਣ ਦੇਣੀ, ਖੇਡਣ ਜਾਣਦੇ ਹੜਾਂ ਦੀ ਹਿੱਕ ਅੰਦਰ ਤੇ ਸਿਰੀ ਜ਼ੁਲਮ ਦੀ ਝੰਡੀ ਨਾ ਹੋਣ ਦੇਣੀ, ਸਾਮਰਾਜ ਦੀ ਮੰਡੀ ਜੇ ਹਿੰਦ ਬਣਿਆ ਤਾਂ ਇਹ ਲੋਕਾਂ ਦੀ ਮੰਡੀ ਨਾ ਹੋਣ ਦੇਣੀ, ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ ਕਿ ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਬਦਲੇ ਲਏ ਤੋਂ ਵੀ ਜਿਹੜੀ ਟੁੱਟਣੀ ਨਾ ਐਡੀ ਲੰਮੀ ਏ ਸਾਡੀ ਕਤਾਰ ਲੋਕੋ, ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ ਕਿ ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਬਦਲੇ ਲਏ ਤੋਂ ਵੀ ਜਿਹੜੀ ਟੁੱਟਣੀ ਨਾ ਐਡੀ ਲੰਮੀ ਏ ਸਾਡੀ ਕਤਾਰ ਲੋਕੋ। तमाम श्रोतियां का स्वागत है प्रोग्राम रेडियो इनकलाब विच। दोस्तों अज दिन सोमवार 20 जनवरी 2020 वाले दिन एक बार फिर मैं यानी अनु और मेरे नाल भारती जी भी स्टूडियो शामिल ने। असी एक होर नवा प्रोग्राम लैके तुहाडे सन्मुख हो गए हैं। भारती जी तुहाडा स्वागत है। दोस्तों सलाम आखना। तो अज तुहाडा और साडा साथ ठीक 6:30 बजे तक बनिया रहेगा। प्लैनेट 104.6 FM ਦੇ ਮਾਧਿਅਮ ਤੋਂ ਤੁਸੀਂ ਸਾਡੇ ਨਾਲ ਹਰ ਸੋਮਵਾਰ ਹੋ ਜਾਂਦੇ ਹੋ। ਜਿਹੜੇ ਸਾਡੇ ਸਰੋਤੇ ਆਕਲੈਂਡ ਜਾਂ ਨਿਊਜ਼ੀਲੈਂਡ ਤੋਂ ਬਾਹਰ ਸਾਨੂੰ ਸੁਣਦੇ ਨੇ ਉਹ ਆਨਲਾਈਨ ਸੁਣ ਸਕਦੇ ਨੇ www.planetaudio.org.nz/radio ਇਨਕਲਾਬ ਜਾਂ ਬਾਅਦ ਵਿੱਚ ਅਸੀਂ ਇਹ ਪ੍ਰੋਗਰਾਮ ਸਾਡਾ ਰੇਡੀਓ ਇਨਕਲਾਬ ਦੇ ਨਾਮ ਤੋਂ YouTube ਚੈਨਲ ਹੈ ਉੱਥੇ ਅਪਲੋਡ ਕਰ ਦਵਾਂਗੇ, ਤੁਸੀਂ ਉੱਥੇ ਸੁਣ ਸਕੋਗੇ। ਔਰ ਫੇਸਬੁੱਕ ਤੇ ਵੀ ਇਸੇ ਹੀ ਨਾਮ ਤੋਂ ਸਾਡਾ ਪੇਜ ਹੈ, ਉੱਥੇ ਵੀ ਤੁਸੀਂ ਸਾਡੇ ਪੁਰਾਣੇ ਪ੍ਰੋਗਰਾਮ ਔਰ ਇਹ ਵਾਲਾ ਪ੍ਰੋਗਰਾਮ ਆਉਂਦੇ ਦਿਨਾਂ ਵਿੱਚ ਸੁਣ ਸਕੋਗੇ। ਅੱਜ ਦੇ ਪ੍ਰੋਗਰਾਮ ਵਿੱਚ ਸਾਡੇ ਕੋਲ ਦੋ ਬੁਲਾਰੇ ਰਹਿਣਗੇ। ਸਭ ਤੋਂ ਪਹਿਲਾਂ ਅਸੀਂ ਪੰਜਾਬ ਤੋਂ ਸਾਥੀ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਵਿਸ਼ਾ ਜਿਹੜਾ ਰਹੇਗਾ ਉਹਨਾਂ ਨਾਲ ਗੱਲਬਾਤ ਦਾ ਉਹ ਰੀਸੈਂਟਲੀ ਸ਼ਾਹੀਨ ਬਾਗ ਦਿੱਲੀ ਵਿਖੇ ਜਾ ਕੇ ਆਏ ਨੇ, ਜਿੱਥੇ ਕਿ ਸਾਡੀਆਂ ਮਾਤਾਵਾਂ ਭੈਣਾਂ ਬੱਚੀਆਂ ਕਾਫੀ ਦਿਨਾਂ ਤੋਂ CA ਜਿਹੜਾ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਔਰ ਉਸ ਤੋਂ ਅੱਗੇ ਫਿਰ NRC ਔਰ NPR ਉਹਦੇ ਵਿਰੋਧ ਵਿੱਚ ਡਟ ਕੇ ਬੈਠੀਆਂ ਹੋਈਆਂ ਨੇ। ਹੁਣ ਤਾਂ ਸ਼ਹੀਨ ਬਾਗ ਵਰਗੇ ਹੋਰ ਸ਼ਹਿਰਾਂ ਵਿੱਚ ਵੀ ਉਹ ਰੈਪਲੀਕੇਟ ਹੋ ਰਿਹਾ। ਤੋ ਇਹ ਉਗਰਾਹਾਂ ਵਾਲੇ ਜਥੇਬੰਦਕ ਤੌਰ ਤੇ ਉੱਥੇ ਉਹਨਾਂ ਦੀ ਸਪੋਰਟ ਵਿੱਚ ਗਏ ਸਨ। ਤੋ ਸਾਥੀ ਹੋਰਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕਿਸ ਤਰ੍ਹਾਂ ਰਿਹਾ ਉਹਨਾਂ ਦਾ ਜਿਹੜਾ ਸਮਰਥਨ ਸੀ। ਔਰ ਉਸ ਤੋਂ ਜਿਹੜੀ ਜ਼ਿਆਦਾ ਇੰਪੋਰਟੈਂਟ ਗੱਲ ਹੈ ਕਿ ਇਹ ਜਿਹੜੀ ਮੂਵਮੈਂਟ ਇੱਕ ਕਾਫੀ ਭਾਰੀ ਮੂਵਮੈਂਟ ਬਣ ਚੁੱਕੀ ਹੈ ਭਾਰਤ ਵਿੱਚ। ਇਹ ਉਹਦੇ ਬਾਰੇ ਉਹ ਕੀ ਸੋਚਦੇ ਨੇ ਔਰ ਕਿਸ ਰੁਖ ਇਹ ਸਾਰੀ ਗੱਲਬਾਤ ਜਾਏਗੀ। ਬਿਲਕੁਲ ਅਨੂ ਜੀ, ਖਾਸ ਕਰਕੇ ਬਾਹਰ ਦੇ ਮੁਲਕਾਂ ਦੇ ਵਿੱਚ ਜਦੋਂ ਆਪਣਾ ਲਾਮ ਲਸ਼ਕਰ ਲੈ ਕੇ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਹੋਰ ਜਥੇਬੰਦੀਆਂ ਉਹਦੇ ਵਿੱਚ ਨੌਜਵਾਨ ਭਾਰਤ ਸਭਾ ਦੀ ਸ਼ਾਮਲ ਸੀ, ਖੇਤ ਮਜ਼ਦੂਰ ਜੀ, ਤੇ ਉਹ ਜਿਹੜਾ ਮੀਡੀਆ ਦੇ ਉੱਪਰ ਜਿੱਦਾਂ ਖਬਰਾਂ ਚੱਲ ਰਹੀਆਂ ਸੀ ਉਹ ਐਂ ਚੱਲ ਰਹੀਆਂ ਸੀਗੀਆਂ ਕਿ ਪੰਜਾਬ ਦੇ ਵਿੱਚੋਂ ਸਿੱਖ ਜਿਹੜੇ ਨੇ ਉਹ ਇਸ ਸੰਘਰਸ਼ ਦੀ ਸਪੋਰਟ ਦੇ ਵਿੱਚ ਆ ਗਏ ਨੇ। ਸੋ ਉਹਨਾਂ ਨੂੰ ਕਰੈਕਟ ਕਰਨਾ ਪਿਆ ਕਿ ਸਿੱਖ ਤੇ ਉਹ ਹੈਗੇ ਨੇ, ਕੋਈ ਸ਼ੱਕ ਨਹੀਂ, ਪਰ ਇੱਕ ਬਹੁਤ ਹੀ ਉਹ ਇਨਕਲਾਬੀ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਤੋਂ ਆਈਆਂ ਨੇ, ਉਹ ਕੱਲਾ ਇੱਕ ਸਿੱਖ ਤੇ ਤੁਸੀਂ ਬਾਦਲਾਂ ਨੂੰ ਵੀ ਸਿੱਖ ਕਹਿ ਸਕਦੇ ਹੋ, ਸੋ ਇਸ ਲਈ ਉਹ ਜਿਹੜੀ ਉਹ ਕੁਆਲੀਫਾਈ ਕਰਨਾ ਪੈਂਦਾ ਹੈ ਸਟੇਟਮੈਂਟ। ਹਾਂ, ਸਟੇਟਮੈਂਟ ਕੁਆਲੀਫਾਈ ਕਰਨਾ ਵੀ ਕੇਸ ਇਹ ਕਿਸ ਤਰੀਕੇ ਦੇ ਸਿੱਖ ਨੇ। ਹਾਂਜੀ, ਬਿਲਕੁਲ। ਤੋ ਦੂਸਰੇ ਜਿਹੜੇ ਬੁਲਾਰੇ ਰਹਿਣਗੇ ਸਟੂਡੀਓ ਵਿੱਚ ਸਾਡੇ ਨਾਲ, ਉਹ ਵੀ ਜਲਦ ਹੋ ਜਾਣਗੇ। ਸਾਥੀ ਮਾਈਕ ਟ੍ਰੀਨ ਜਿਹੜੇ ਕਿ ਯੂਨਾਈਟ ਯੂਨੀਅਨ ਦੇ ਨੈਸ਼ਨਲ ਡਾਇਰੈਕਟਰ ਨੇ ਔਰ ਗਲੋਬਲ ਪੀਸ ਐਂਡ ਜਸਟਿਸ ਆਓਤੇਰਾ ਨਾਮ ਦੀ ਜਿਹੜੀ ਜਥੇਬੰਦੀ ਹੈ ਉਹਦੇ ਵੀ ਉਹ ਸੰਚਾਲਕ ਨੇ, ਆਗੂ ਨੇ। ਤੋ ਜਿਸ ਤਰ੍ਹਾਂ ਕਿ ਪਹਿਲੇ ਵੀ ਅਸੀਂ ਪ੍ਰੋਗਰਾਮਾਂ 'ਚ ਗੱਲਬਾਤ ਕਰ ਚੁੱਕੇ ਹਾਂ ਕਿ ਜਿਹੜੀ USA ਨੇ ਈਰਾਨ ਦੇ ਖਿਲਾਫ ਜੰਗ ਛੇੜੀ ਹੈ ਜਾਂ ਛੇੜਨ ਦੀਆਂ ਕੋਸ਼ਿਸ਼ਾਂ ਨੇ, ਉਹਦੇ ਵਿਰੋਧ ਵਿੱਚ ਗਲੋਬਲ ਪੀਸ ਐਂਡ ਜਸਟਿਸ ਆਓਤੇਆਰੋਆ ਨੇ ਆਉਂਦੇ ਸਨੀਚਰਵਾਰ ਇੱਕ ਰੋਸ ਪ੍ਰਦਰਸ਼ਨ ਦਾ ਆਯੋਜਨ ਕੀਤਾ ਹੋਇਆ। ਤੋ ਮਾਈਕ ਟ੍ਰੀਨ ਹੋਰਾਂ ਨਾਲ ਅਸੀਂ ਉਹ ਸਾਰੀ ਜਿਹੜੀ ਜੀਓ ਪੋਲੀਟਿਕਸ ਹੈ ਉਹਦੇ 'ਤੇ ਗੱਲਬਾਤ ਕਰਾਂਗੇ ਔਰ ਜਿਹੜਾ ਆਉਂਦੇ ਸਨੀਚਰਵਾਰ ਐਕਸ਼ਨ ਹੈ ਉਹਦੇ ਮੁਤਲਕ ਵੀ ਉਹਨਾਂ ਨਾਲ ਜ਼ਰੂਰ ਸਾਂਝ ਪਾਵਾਂਗੇ। ਤੋ ਮੈਨੂੰ ਲੱਗਦਾ ਕਿ ਸ਼ਾਇਦ ਸਾਡੇ ਕੋਲ ਉਸ ਤੋਂ ਬਾਅਦ ਜ਼ਿਆਦਾ ਕੋਈ ਸਮਾਂ ਨਾ ਬਚੇ, ਹੋਰ ਗੱਲਾਂ ਅਗਰ ਸਮਾਂ ਹੋਇਆ, ਹਾਂਜੀ ਹੈਗੇ ਨੇ, ਅਗਰ ਸਾਡੇ ਕੋਲ ਸਮਾਂ ਰਿਹਾ ਇਹਨਾਂ ਦੋਨਾਂ ਸਾਡੇ ਬੁਲਾਰਿਆਂ ਤੋਂ ਬਾਅਦ, ਤੋਂ ਜ਼ਰੂਰ ਲੋਕਲ ਜਿਹੜੇ ਮਸਲੇ ਇੱਕ ਦੋ ਨੇ ਉਹਨਾਂ ਤੇ ਵੀ ਤੁਹਾਡੇ ਨਾਲ ਵਿਚਾਰ ਚਰਚਾ ਕਰਦੇ ਚੱਲਾਂਗੇ। ਤੋ ਹੁਣ ਮੇਰਾ ਖਿਆਲ ਭਾਰਤੀ ਜੀ ਅਸੀਂ ਇੱਕ ਗੀਤ ਆਪਣੇ ਸਰੋਤਿਆਂ ਦੀ ਨਜ਼ਰ ਕਰਕੇ ਤੋ ਸਾਥੀ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨਾਲ ਰਾਬਤਾ ਕਰੀਏ। ਦੋਸਤੋ, ਇਸ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਇਹ ਹੁਣ ਸਮੇਂ ਦੀ ਆਵਾਜ਼ ਹੈ, ਜਗਰੂਪ ਚਨੀਰ ਦਾ ਗੀਤ, ਅਸੀਂ ਗੱਲ ਸਮੇਂ ਦੀ ਕਹਿੰਦੇ ਹਾਂ, ਇਹੋ ਹੀ ਭਾਵਨਾ ਦੱਸਦਾ ਹੈ। ਅਸੀਂ ਗੱਲ ਸਮੇਂ ਦੀ ਕਹਿੰਦੇ ਹਾਂ ਦੇ ਕੇ ਹੋਕਾਂ ਵੇ ਧਰਤੀ ਦੇ ਅਲੋਕਾ। ਅਸੀਂ ਗੱਲ ਸਮੇਂ ਦੀ ਕਹਿੰਦੇ ਹਾਂ ਦੇ ਕੇ ਹੋਕਾਂ ਵੇ ਧਰਤੀ ਦੇ ਅਲੋਕਾ। ਗਰਮ ਲੋਹੇ ਤੇ ਮਾਰ ਹਥੌੜਾ, ਗਰਮ ਲੋਹੇ ਤੇ ਮਾਰ ਹਥੌੜਾ, ਫਿਰ ਕਦ ਆਉਣਾ ਮੌਕਾ ਵੇ ਧਰਤੀ ਦੇ ਅਲੋਕਾ। ਓ ਅਸੀਂ ਗੱਲ ਸਮੇਂ ਦੀ ਕਹਿੰਦੇ ਹਾਂ ਦੇ ਕੇ ਹੋਕਾਂ ਵੇ ਧਰਤੀ ਦੇ ਅਲੋਕਾ। ਅਸੀਂ ਗੱਲ ਸਮੇਂ ਦੀ ਕਹਿੰਦੇ ਹਾਂ ਦੇ ਕੇ ਹੋਕਾਂ ਵੇ ਧਰਤੀ ਦੇ ਅਲੋਕਾ। ਅਜੇ ਤਾਂ ਭਗਤ ਸਰਾਬੇ ਦੇ ਜੋ ਸੁਪਨੇ ਪਏ ਅਧੂਰੇ, ਜੋ ਸੁਪਨੇ ਪਏ ਅਧੂਰੇ, ਜੋ ਸੁਪਨੇ ਪਏ ਅਧੂਰੇ। ਸੇਸ ਤਲੀ ਤੇ ਰੱਖ ਕੇ ਜਿਹੜੇ ਕਰਨੇ ਆਪਾਂ ਪੂਰੇ, ਜਿਹੜੇ ਕਰਨੇ ਆਪਾਂ ਪੂਰੇ, ਜਿਹੜੇ ਕਰਨੇ ਆਪਾਂ ਪੂਰੇ। ਰੂਡਰਾਂ ਦੀ ਅਜੇ ਵੀ ਜਿਉਂਦੀ, ਰੂਡਰਾਂ ਦੀ ਅਜੇ ਵੀ ਜਿਉਂਦੀ, ਦੇਵੇ ਉਦਮ ਹੋਕਾ ਵੇ ਧਰਤੀ ਦੇ ਅਲੋਕਾ। ਓ ਅਸੀਂ ਗੱਲ ਸਮੇਂ ਦੀ ਕਹਿੰਦੇ ਹਾਂ ਦੇ ਕੇ ਹੋਕਾ ਵੇ ਧਰਤੀ ਦੇ ਅਲੋਕਾ। ਅਸੀਂ ਗੱਲ ਸਮੇਂ ਦੀ ਕਹਿੰਦੇ ਹਾਂ ਦੇ ਕੇ ਹੋਕਾ ਵੇ ਧਰਤੀ ਦੇ ਅਲੋਕਾ। ਦੋਸਤੋ, ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਪੰਜਾਬ ਤੋਂ ਸਾਥੀ ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਹੋ ਗਏ ਨੇ, ਤਾਂ ਉਹਨਾਂ ਨਾਲ ਅਸੀਂ ਵਾਰਤਾਲਾਪ ਕਰਨ ਜਾ ਰਹੇ ਹਾਂ। ਸਾਥੀ ਜੀ, ਸਵਾਗਤ ਹੈ ਤੁਹਾਡਾ ਰੇਡੀਓ ਇਨਕਲਾਬ ਤੇ। ਧੰਨਵਾਦ ਜੀ, ਧੰਨਵਾਦ। ਹਾਂਜੀ, ਤਾਂ ਸਾਥੀ ਜੀ ਗੱਲਬਾਤ ਸ਼ੁਰੂ ਕਰਦੇ ਹਾਂ, ਕਿਉਂਕਿ ਜਿਹੜੇ ਭਾਰਤ ਤੋਂ ਬਾਹਰ ਜਿਹੜੇ ਸਰੋਤੇ ਸੁਣ ਰਹੇ ਨੇ ਇੱਥੇ ਨਿਊਜ਼ੀਲੈਂਡ ਦੇ ਵਿੱਚ, ਜਾਂ ਜਦੋਂ YouTube ਤੇ ਪੈ ਕੇ ਹੋਰ ਦੁਨੀਆ ਦੇ ਵਿੱਚ ਸਰੋਤੇ ਸੁਣਨਗੇ। ਤਾਂ ਸਾਥੀ ਜੀ, ਇੱਕ ਮੈਂ ਤੁਹਾਡੇ ਕੋਲੋਂ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇੱਕ ਜਿਹੜੀ ਸੰਸਥਾ ਆ, ਮੈਂ ਉਹਦੇ ਬਾਰੇ ਇੱਕ ਸਵਾਲ ਪੁੱਛਣਾ ਚਾਹਾਂਗਾ ਕਿ
ਇਹ ਸੰਸਥਾ ਜਿਹੜੀ ਹੈ, ਚਾਹੇ ਉਹ ਜ਼ਮੀਨ ਪ੍ਰਾਪਤੀ ਸੰਘਰਸ਼ ਦੀ ਗੱਲ ਹੋਵੇ, ਚਾਹੇ ਉਹ ਪੈਪਸੀ ਕੋਲਾ ਦੇ ਜਿਹੜੇ ਮਜ਼ਦੂਰ ਨੇ ਉਹਨਾਂ ਦੀ ਗੱਲ ਹੋਵੇ, ਚਾਹੇ ਕਸ਼ਮੀਰ ਦਾ ਮਸਲਾ ਹੋਵੇ, ਤੇ ਚਾਹੇ ਹੁਣ ਸੀਏ ਦਾ ਮਸਲਾ ਆ, ਇੱਕ ਕਿਸਾਨ ਯੂਨੀਅਨ ਹੋਣ ਦੇ ਬਾਵਜੂਦ ਇਹ ਮਸਲਿਆਂ ਦੇ ਵਿੱਚ ਇਸ ਯੂਨੀਅਨ ਨੂੰ ਸ਼ਾਮਲ ਹੋਣ ਦੀ ਔਰ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਕਿਉਂ ਜ਼ਰੂਰਤ ਪੈਂਦੀ ਹੈ ਜੀ? ਹੈਲੋ, ਹਾਂਜੀ ਹਾਂਜੀ ਹਾਂਜੀ, ਸੁਣ ਰਿਹਾ ਜੀ ਮੈਂ। ਹੈਲੋ, ਹਾਂਜੀ ਹਾਂਜੀ, ਤੁਹਾਡੀ ਆਵਾਜ਼ ਟੁੱਟ ਗਈ ਰਹੀ ਹੈ। ਅੱਛਾ ਜੀ, ਜੇ ਅਸਲ 'ਚ ਗੱਲ ਇਹ ਹੈ ਵੀ ਜਿਹੜੀ ਕਿਸਾਨ ਜਥੇਬੰਦੀ ਹੈ, ਅਸੀਂ ਕਿਸਾਨ ਜਥੇਬੰਦੀ ਹੁੰਦੇ ਹੋਏ ਵੀ ਇਹਨਾਂ ਮਸਲਿਆਂ ਨੂੰ ਚੁੱਕਦੇ, ਇਹਨਾਂ ਦੇ ਵਿੱਚ ਜਾਂਦੇ ਹਾਂ ਜੀ। ਇਹਦਾ ਇੱਕ ਕਾਰਨ ਹੈ ਕਿਉਂਕਿ ਜਿਹੜਾ ਕਿਸਾਨੀ ਦਾ ਮਸਲਾ ਹੈ ਉਹ ਬਹੁਤ ਵੱਡਾ ਮਸਲਾ ਹੈ ਜੀ। ਹੈਲੋ, ਹਾਂਜੀ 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 ਸਰ, ਉਹ ਅਸੀਂ ਸਮਝਦੇ ਹਾਂ ਵੀ ਇੱਥੇ ਕਿਸਾਨੀ ਦਾ ਮਸਲਾ, ਕਿਸਾਨੀ ਦੇ ਮਸਲੇ ਨੂੰ ਸੁਲਝਾਉਣ ਦੀ ਖਾਤਰ ਕਿਸਾਨੀ ਦਾ ਮਸਲਾ ਇਹ ਨਹੀਂ ਵੀ ਉਹ ਏਜੰਟਾਂ ਦੇ ਮੁੱਲ ਮੰਗਦੇ ਆ। ਕਿਸਾਨੀ ਨੂੰ ਰੁਜ਼ਗਾਰ ਵੀ ਚਾਹੀਦਾ ਹੈ, ਕਿਸਾਨੀ ਨੂੰ ਵਿੱਦਿਆ ਵੀ ਚਾਹੀਦੀ ਹੈ, ਕਿਸਾਨੀ ਨੂੰ ਸਿਹਤ ਸਹੂਲਤਾਂ ਵੀ ਚਾਹੀਦੀਆਂ ਨੇ, ਕਿਸਾਨੀ ਨੂੰ ਚੰਗਾ ਜੀਵਨ ਵੀ ਚਾਹੀਦਾ ਹੈ, ਉਹਦੀ ਆਰਥਿਕ ਵੀ ਚੰਗੀ ਚਾਹੀਦੀ ਹੈ। ਕਿਸਾਨਾਂ ਦੇ ਵਿੱਚ ਕਿਸਾਨੀ ਜਮਾਤ ਵੱਡੀ ਹੈ ਪੰਜਾਬ ਹਿੰਦੁਸਤਾਨ ਦੇ ਵਿੱਚ ਜੀ। ਇਸ ਕਰਕੇ ਇਹਨੂੰ ਕੁੱਲ ਸਹੂਲਤਾਂ ਚਾਹੀਦੀਆਂ ਨੇ। ਇਹ ਕੁੱਲ ਸਹੂਲਤਾਂ ਸੰਘਰਸ਼ ਤੋਂ ਮਿਲਦੀਆਂ, ਇਹ ਹਕੂਮਤਾਂ ਦੇ ਹੱਥ 'ਚ ਨੇ, ਹਕੂਮਤਾਂ ਕਾਰਪੋਰੇਟ ਘਰਾਣੇ ਦੇ ਹੱਥ 'ਚ ਨੇ। ਜੇ ਇਹਨਾਂ ਨਾਲ ਇਹ ਸੰਘਰਸ਼ ਕਰਕੇ ਰਹਿਣੀਆਂ ਨੇ ਤਾਂ ਜਿਹੜੀਆਂ ਕੁੱਲ ਸੰਘਰਸ਼ ਕਰ ਰਹੀਆਂ ਹਾਲਤਾਂ ਇਹ ਦੇਸ਼ ਦੇ ਵਿੱਚ ਜਥੇਬੰਦੀਆਂ ਨੇ, ਚਾਹੇ ਸੰਤੀ ਕਾਮੇ ਨੇ, ਚਾਹੇ ਉਹ ਖੇਤ ਮਜ਼ਦੂਰ ਨੇ, ਚਾਹੇ ਉਹ ਕਿਸੇ ਤਬਕੇ ਦੇ ਲੋਕ ਨੇ, ਜਿੰਨੇ ਪੰਜਾਬ ਹਿੰਦੁਸਤਾਨ ਦੇ ਵਿੱਚ ਧੱਕੇ ਦੇ ਖਿਲਾਫ ਲੋਕ ਸੰਘਰਸ਼ ਕਰ ਰਹੇ ਨੇ ਜੀ, ਹਰ ਇੱਕ ਜਗ੍ਹਾ ਤੇ ਅਸੀਂ ਕਿਸਾਨ ਜਥੇਬੰਦੀ ਉਹਨਾਂ ਨੂੰ ਬੰਦ ਬਣਾਉਂਦੀ ਹੈ ਤਾਂ ਕਿ ਵੱਡੀ ਲਾਮਬੰਦੀ ਕਰਕੇ ਸਟੇਟ ਦੇ ਖਿਲਾਫ ਸੰਘਰਸ਼ ਦੀ ਟੱਕਰ ਦਿੱਤੀ ਜਾਵੇ। ਬਿਲਕੁਲ ਬਿਲਕੁਲ ਬਿਲਕੁਲ, ਇਸ ਨਜ਼ਰੀਏ ਨਾਲ ਅਸੀਂ ਉਹਨਾਂ ਦੀ ਹਮਾਇਤ ਕਰਦੇ। ਬਿਲਕੁਲ ਬਿਲਕੁਲ। ਤਾਂ ਸਾਥੀ ਜੀ, ਆਪਾਂ ਮੁੱਦੇ ਤੇ ਆਉਂਦੇ ਹਾਂ ਕਿ ਰੀਸੈਂਟਲੀ ਪੰਜਾਬ ਦੇ ਵਿੱਚੋਂ ਤੁਹਾਡੀ ਜਥੇਬੰਦੀ ਖਾਸ ਕਰਕੇ ਲੀਡ ਲਈ, ਉਸ ਤੋਂ ਬਾਅਦ ਇਲਾਵਾ ਨੌਜਵਾਨਾਂ ਦੀਆਂ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਜੋ ਇੱਕ ਬਹੁਤ ਹੀ ਯੂਨੀਕ ਆਪਣੇ ਆਪ ਦੇ ਵਿੱਚ ਜਿਹੜਾ ਸੰਘਰਸ਼ ਸ਼ਹੀਨ ਬਾਗ ਦੇ ਵਿੱਚ ਚੱਲ ਰਿਹਾ ਹੈ, ਜਿਹੜੀ ਲੀਡ ਹੈ ਜਿਹੜੀ ਉਹ ਔਰਤਾਂ ਲੈ ਰਹੀਆਂ ਨੇ, ਔਰ ਸੀਏ ਦੇ ਖਿਲਾਫ ਜਿਹੜਾ ਮੋਦੀ ਸਰਕਾਰ ਨੇ ਇਹ ਜਿਹੜਾ ਕਾਲਾ ਕਾਨੂੰਨ ਲਾਗੂ ਕੀਤਾ ਉਹਦੇ ਖਿਲਾਫ ਬਹੁਤ ਤਕੜਾ ਸੰਘਰਸ਼ ਚੱਲ ਰਿਹਾ ਹੈ। ਸੋ ਤੁਸੀਂ ਉੱਥੇ ਆਪਣੀ ਜਥੇਬੰਦੀ ਵੱਲੋਂ ਸ਼ਮੂਲੀਅਤ ਕੀਤੀ ਹੈ, ਤੇ ਤੁਸੀਂ ਸਰੋਤਿਆਂ ਨੂੰ ਦੱਸਿਓ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਉੱਥੇ ਜਾ ਕੇ ਲੱਗਿਆ ਔਰ ਕਿਸ ਤਰ੍ਹਾਂ ਦਾ ਤੁਸੀਂ ਮਹਿਸੂਸ ਕੀਤਾ। ਇਕੱਲਾ ਤੁਸੀਂ ਸ਼ਹੀਨ ਬਾਗ ਨਹੀਂ ਗਏ, ਤੁਸੀਂ ਜਾਮੀਆ ਮਿਲਿਆ ਇਸਲਾਮੀਆ ਵੀ ਜਾ ਕੇ ਆਏ, ਵਿਦਿਆਰਥੀਆਂ ਨੂੰ ਉੱਥੇ ਜਾ ਕੇ ਗੱਲਬਾਤ ਵੀ ਕੀਤੀ ਹੈ। ਤੁਸੀਂ ਆਇਸ਼ਾ ਘੋਸ਼ ਜਿਹਨੂੰ ਸੰਘੀ ਗੁੰਡਿਆਂ ਨੇ ਕੁੱਟਮਾਰ ਕੀਤੀ ਹੈ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਸੋ ਸਰੋਤਿਆਂ ਨੂੰ ਦੱਸੋ ਕਿ ਕਿਸ ਤਰੀਕੇ ਦਾ ਕੀ ਲੱਗਿਆ ਤੁਹਾਨੂੰ ਉੱਥੇ ਜਾ ਕੇ। ਅਸੀਂ ਨਿਊਜ਼ੀਲੈਂਡ ਦੇ ਸਰੋਤਿਆਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਸ਼ਹੀਨ ਬਾਗ ਦਾ ਮਸਲਾ ਹੈ, NRC ਦਾ ਮਸਲਾ ਹੈ ਜੀ, ਇਹ ਜੋ ਸ਼ਹੀਨ ਬਾਗ ਦੇ ਵਿੱਚ ਇਕੱਲੀਆਂ ਔਰਤਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਇਹ ਸੰਘਰਸ਼ ਦੀ ਸ਼ੁਰੂਆਤ ਸ਼ਾਮ ਨੂੰ 4 ਵਜੇ ਹੁੰਦੀ ਹੈ ਜੀ, ਤੇ ਸਵੇਰੇ 8 ਵਜੇ ਤੱਕ ਇਹ ਪੂਰੇ ਜ਼ੋਰ ਨਾਲ ਸਾਰੀ ਰਾਤ ਚੱਲਦੀ ਹੈ। ਪਹਿਲੀ ਇਹਦੀ ਇੱਕ ਵਿਸ਼ੇਸ਼ਤਾ ਇਹ ਹੈ ਜੀ, ਇਹਦੀ ਕਮਾਂਡ ਇਕੱਲੀਆਂ ਔਰਤਾਂ ਦੇ ਹੱਥ 'ਚ ਹੈ। ਬੇਸ਼ੱਕ ਉੱਥੇ ਨੌਜਵਾਨਾਂ ਦਾ ਬਹੁਤ ਵੱਡਾ ਹਿੱਸਾ ਹੁੰਦਾ ਹੈ ਇਹਦੇ 'ਚ, ਅਸੀਂ ਇਹ ਕਮਾਂਡ ਉਹਨਾਂ ਦੇ ਹੱਥ 'ਚ ਹੈ ਤੇ ਉਹ ਬਹੁਤ ਸੰਜੀਦਗੀ ਨਾਲ, ਬਹੁਤ ਦਲੀਲ ਨਾਲ, ਬਹੁਤ ਤਰੀਕੇਕਾਰ ਨਾਲ ਆਪਣਾ ਸੰਘਰਸ਼ ਲੜ ਰਹੀਆਂ ਨੇ, ਜਿਹੜੀ ਕਿ ਉਹਨਾਂ ਦੀ ਮੰਗ ਵਾਜਬ ਹੈ। ਇਹਦੇ ਵਿੱਚ ਸਾਡੀ ਸ਼ਮੂਲੀਅਤ ਜਦੋਂ ਹੋਈ ਹੈ ਤਾਂ ਜਿਵੇਂ ਸਾਨੂੰ ਉਹਨਾਂ ਨੇ ਸਾਡਾ ਸਵਾਗਤ ਕੀਤਾ ਹੈ, ਜਿੰਨੀ ਸਾਨੂੰ ਕੋਆਪਰੇਟ ਕੀਤਾ ਹੈ, ਜਿੰਨਾ ਸਾਡਾ ਮਾਨ ਸਤਿਕਾਰ ਕੀਤਾ, ਜਿਨ੍ਹਾਂ ਨੂੰ ਉਹਨਾਂ ਦਾ ਇਸ ਗੱਲ ਨਾਲ ਉਤਸ਼ਾਹ ਭਰਿਆ ਜੀ, ਉਹ ਜਨੀ ਸਾਡਾ ਦੇਖਣ ਯੋਗ ਹੀ ਸੀਗਾ ਵੀ ਬਹੁਤ ਅਸੀਂ ਭੁੱਲਣ ਵਾਲੀ ਗੱਲ ਹੈ। ਦੂਜੀ ਜਿਹੜੀ ਅਸੀਂ ਵਿਸ਼ੇਸ਼ ਗੱਲ ਉੱਥੇ ਦੇਖੀ ਹੈ ਕਿ ਛੋਟੀਆਂ ਕੁੜੀਆਂ, ਬੱਚੇ ਤੇ ਬਹੁਤ ਔਰਤਾਂ ਜਿਨ੍ਹਾਂ ਦੇ ਛੋਟੇ ਬੱਚੇ ਨੇ ਉਹ ਨਾਲ ਲੈ ਕੇ ਬੱਚਿਆਂ ਸਮੇਤ ਧਰਨਿਆਂ ਦੇ ਵਿੱਚ ਬੈਠੀਆਂ ਨੇ। ਉੱਥੇ ਬਾਹਰ ਤੋਂ ਲੰਗਰ ਪਾਣੀ ਦਾ ਪ੍ਰਬੰਧ, ਹੋਰ ਉਹਨਾਂ ਦੀ ਮਦਦ ਤੇ ਜਿੰਨੇ ਲੋਕ ਉੱਥੇ ਆਉਂਦੇ ਨੇ ਉਹ ਸਾਰੇ ਉਹਨਾਂ ਦੀ ਹਮਦਰਦੀ ਜਿੱਤਦੀਆਂ ਨੇ। ਉਹ ਜਿੰਨੇ ਪੰਜਾਬ ਦੇ ਵਿੱਚੋਂ ਕੁੜੀਆਂ ਗਈਆਂ ਨੇ, ਵਿਦਿਆਰਥੀ ਗਏ ਨੇ, ਸਾਡੇ ਜਿੰਨੇ ਕਿਸਾਨ ਗਏ ਨੇ, ਉਹਨਾਂ ਦਾ ਦਿਲ ਜਿੱਤਿਆ ਉਹਨਾਂ ਨੇ। ਤੇ ਬਹੁਤ ਹੀ ਵੱਡਾ ਹਿੱਸਾ ਮਤਲਬ ਉੱਥੇ ਔਰਤਾਂ ਦਾ ਇਹ ਘੋਲ ਲੜ ਰਿਹਾ। ਇਹਦਾ ਇਹ ਸਿੱਟਾ ਹੈ ਵੀ ਇਹ ਜਿਹੜਾ ਸ਼ਹੀਨ ਬਾਗ ਦਾ ਅੰਦੋਲਨ ਹੈ, ਇਹਦੇ ਮੁਕਾਬਲੇ ਦੇ ਵਿੱਚ, ਇਹਦੇ ਨਾਲ ਇਹਦੀ ਸਪੋਰਟ ਦੇ ਵਿੱਚ ਲਖਨਊ ਦੇ ਵਿੱਚ ਘੰਟਾ ਦੇ ਵਿੱਚ ਵੀ ਅੰਦੋਲਨ ਬਿਲਕੁਲ ਹਾਂਜੀ ਚੱਲ ਰਿਹਾ ਹੈ। ਇਹ ਅੰਦੋਲਨ ਜਾਨੀ ਇਹ ਪੂਲ ਫੜ ਗਿਆ ਜੀ। ਪੰਜਾਬ ਦੇ ਸ਼ਹਿਰਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਮਲੇਰਕੋਟਲਾ ਦੇ ਵਿੱਚ ਵੱਡਾ ਮੁਜ਼ਾਹਰਾ ਹੋ ਗਿਆ। ਬਿਲਕੁਲ ਹੋਇਆ ਜੀ। ਤੇ ਅਸੀਂ ਵੀ ਇਹ ਮੁਜ਼ਾਹਰਾ ਇਹ ਜਨਵਰੀ ਦੇ ਲਾਸਟ ਅੱਜ ਮੀਟਿੰਗ ਆ ਸਾਡੀ ਜਥੇਬੰਦੀਆਂ ਨਾਲ, 14 ਜਥੇਬੰਦੀਆਂ ਦੀ, ਅਸੀਂ ਵੀ ਮਲੇਰਕੋਟਲਾ ਦੇ ਵਿੱਚ
ਇੱਕ ਵੱਡਾ ਇਕੱਠ ਕਰਕੇ ਵੱਡਾ ਗੁਜ਼ਾਰਾ ਕਰਨਾ ਚਾਹੁੰਦੇ ਆ ਆਪਣੇ ਜਥੇਬੰਦੀਆਂ ਵੱਲੋਂ। ਇਹ ਜਿਹੜੀ ਇਹ ਸ਼ਹੀਨ ਬਾਗ ਦੇ ਸੰਘਰਸ਼ ਦੀ ਹੀ ਦੇਣ ਹੈ। ਇੱਥੋਂ ਤੱਕ ਹੈਗਾ ਸਵਾਲ ਜਾਮੀਆਂ ਦਾ ਤੇ JNU ਦਾ। ਜੀ, ਜਾਮੀਆ ਤੇ JNU ਦੇ ਵਿੱਚ ਜਿੱਦਾਂ ਵੱਡਾ ਹਿੱਸਾ, ਜਿੰਨਾ ਵੱਡਾ ਇਸ ਘੋਲ ਦੇ ਵਿੱਚ ਵਿਦਿਆਰਥੀਆਂ ਨੇ ਇਸ ਘੋਲ ਦੇ ਵਿੱਚ ਹਿੱਸਾ ਪਾਇਆ। ਜਾਮੀਆ ਦੇ ਵਿੱਚ ਜਿਵੇਂ ਪੁਲਿਸ ਨੇ ਜਾ ਕੇ ਤਸ਼ੱਦਦ ਕੀਤਾ ਹੈ, ਲਾਇਬ੍ਰੇਰੀ ਦੇ ਵਿੱਚ ਜਾ ਕੇ ਵਿਦਿਆਰਥੀਆਂ ਨੂੰ ਕੁੱਟਿਆ, ਜੇਲ੍ਹ ਦੇ ਵਿੱਚ AVP ਦੇ ਗੁੰਡਿਆਂ ਨੇ ਜਾ ਕੇ ਉੱਥੇ ਕੁੜੀਆਂ ਨੂੰ, ਟੀਚਰਾਂ ਨੂੰ ਕੁੱਟਿਆ। ਇਹ ਜ਼ਬਰ ਦੇ ਵਿੱਚ ਜਿੰਨਾ ਉਹਨਾਂ ਦੇ ਵਿੱਚ ਰੋਸ ਹੈ, ਅਸੀਂ ਉਹਨਾਂ ਨੂੰ ਜਾ ਕੇ ਮਿਲ ਕੇ ਆਏ ਹਾਂ, ਜਿੰਨਾ ਉਹਨਾਂ ਦੇ ਵਿੱਚ ਰੋਸ ਹੈ ਤਾਂ ਇਹ ਲੱਗਦਾ ਜਿਵੇਂ ਦੇਸ਼ ਦੀ ਨੌਜਵਾਨੀ ਪਹਿਲੀ ਵਾਰ ਮੈਦਾਨ ਦੇ ਵਿੱਚ ਨਿਕਲੀ ਹੈ। ਤੇ ਜਾਨੀ ਵਿਰੋਧੀ ਧਿਰ ਦਾ ਜਿਹੜਾ ਰੋਲ ਸੀ ਉਹ ਵਿਦਿਆਰਥੀ ਤੇ ਨੌਜਵਾਨ ਨੂੰ ਸਹੀ ਕਰ ਰਿਹਾ ਤੇ ਔਰਤਾਂ ਕਰ ਰਹੀਆਂ ਨੇ। ਇਹ ਜਾਨੀ ਇੱਕ ਵਿਸ਼ੇਸ਼ ਸੰਘਰਸ਼ ਦੀ ਇਸ ਘੋਲ ਦੀ ਜਿਹੜੀ ਅਸੀਂ ਉੱਥੇ ਦੇਖੀ ਹੈ। ਤੇ ਸਾਨੂੰ ਨਹੀਂ ਲੱਗਦਾ ਵੀ ਇਹ ਘੋਲ ਕਿਸੇ ਤਰ੍ਹਾਂ ਵੀ ਇਹਨੂੰ ਸਰਕਾਰ ਬਿਨਾਂ ਕਿਸੇ ਠੰਡਾ ਛਿੜਕੇ ਦੇ ਜਾਂ ਇਹਨਾਂ ਨਾਲ ਕੁਝ ਸਮਝੌਤਾ ਕੀਤੇ ਬਗੈਰ ਇਹਨੂੰ ਦੱਬ ਸਕੇ। ਬਿਲਕੁਲ ਬਿਲਕੁਲ ਬਿਲकुल ਸਾਥੀ ਜੀ, ਬਿਲਕੁਲ। ਤਾਂ ਸਾਥੀ ਜੀ ਅਸੀਂ ਤੁਹਾਡੇ ਵਿਚਾਰ ਜਾਣਨਾ ਚਾਹਾਂਗੇ, ਇੱਕ ਕਿਸਾਨ ਯੂਨੀਅਨ ਨੂੰ ਤੁਸੀਂ ਬਿਲੋਂਗ ਕਰਦੇ ਜੇ, ਕਿ ਇਹ ਜਿਹੜਾ CAA ਜਾਂ NRC ਦੇ ਵੱਖਰੇ ਵੱਖਰੇ ਰੂਪ ਨੇ ਉਹ ਕਿਸ ਤਰੀਕੇ ਦੇ ਨਾਲ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਔਰ ਜਿਹੜਾ ਇਹ ਨਵ ਉਦਾਰਵਾਦ ਦਾ ਜਿਹੜਾ ਭਾਰਤ ਦੇ ਵਿੱਚ ਹਰ ਇੱਕ ਜਿਹੜੀ ਪਬਲਿਕ ਪ੍ਰਾਪਰਟੀ ਆ, ਪਬਲਿਕ ਜਿਹੜੇ ਇੰਸਟੀਚਿਊਟ ਨੇ ਉਹਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚਣ ਦੀਆਂ ਪੂਰੀਆਂ ਤਿਆਰੀਆਂ ਨੇ, ਔਰ ਇਹ ਲੋਕ ਵਿਰੋਧੀ ਕਿਵੇਂ ਹੈਗਾ ਆ, ਜਿਹੜਾ ਹਰ ਇੱਕ ਐਜੂਕੇਸ਼ਨ ਦਾ ਹੋਵੇ ਜਾਂ ਹੋਰ ਵੀ ਜਿਹੜੇ ਇੰਸਟੀਚਿਊਟ ਨੇ, ਰੇਲਵੇ ਦਾ ਹੋਵੇ, ਕਹਿੰਦੇ ਨੇ ਕਿ ਭਾਰਤ ਪੈਟਰੋਲੀਅਮ ਨੂੰ ਵੀ ਇਹਨਾਂ ਨੇ ਵੇਚਣ ਨੂੰ ਲਾਤਾ ਹੈਗਾ। ਸੋ ਇਹ ਸਾਰਾ ਮਸਲਾ ਜਿਹੜਾ ਇਹ ਲੋਕ ਵਿਰੋਧੀ ਕਿਉਂ ਹੈ? ਅਸਲ ਵਿੱਚ ਨਾ ਜਿਹੜੀ ਹੈਗਾ ਜਿੱਥੇ ਤੱਕ ਤਾਂ NRC ਦਾ ਮਸਲਾ ਹੈ ਜੀ, NRC ਦਾ ਮਸਲਾ ਸਿਰਫ ਅਸਾਮ ਦਾ ਮਸਲਾ ਸੀਗਾ, ਇਹ ਬਾਕੀ ਦੇਸ਼ ਦਾ ਤਾਂ ਮਸਲਾ ਹੈ ਹੀ ਨਹੀਂ ਸੀ ਇਹ NRC ਦਾ ਮਸਲਾ। ਅਸਾਮ ਦੇ ਵਿੱਚ ਵੀ ਤਾਂ ਹੈ ਤਾਂ ਕਿ 1971 ਦੇ ਵਿੱਚ ਜਿਹੜੇ ਲੋਕ ਉੱਥੋਂ ਬੰਗਲਾਦੇਸ਼ ਦੇ ਵਿੱਚ ਹਿਜਰਤ ਕਰਕੇ ਇੱਧਰ ਆਏ ਸੀ, ਉਹਨਾਂ ਦਾ ਮਸਲਾ ਸੀਗਾ, ਇਹ ਅਸਾਮ ਦੇ ਲੋਕਾਂ ਦਾ ਮਸਲਾ ਸੀ, ਇਹ ਦੇਸ਼ ਦਾ ਮਸਲਾ ਨਹੀਂ ਸੀਗਾ। ਇਹਨੂੰ ਦੇਸ਼ ਦਾ ਮਸਲਾ ਤਾਂ ਖਾਮਖਾ ਬਣਾਇਆ ਹੈ ਕਿਉਂਕਿ ਦੇਸ਼ ਦੇ ਵਿੱਚ ਸਦੀਆਂ ਤੋਂ ਵਸਦੇ ਰਹੇ ਲੋਕਾਂ ਨੂੰ ਕੋਈ ਇਹ ਪੁੱਛਣਾ ਵੀ ਦੱਸੋ ਤੁਸੀਂ ਇੱਥੋਂ ਦੇ ਵਸੰਦੇ ਹੈਗੇ ਹੋ ਕਿ ਨਹੀਂ ਹੈਗੇ, ਇਹ ਗੱਲ ਤੁਕ ਨਹੀਂ ਕੋਈ, ਇਹ ਬੇਇੱਜ਼ਤੀ ਗੱਲ ਹੈ। ਇਹ ਇੱਕ ਇਸ ਤਰ੍ਹਾਂ ਦੀ ਗੱਲ ਹੈ ਜੀ, ਤੁਸੀਂ ਪਹਿਲਾਂ ਸਵਾਲ ਕਰਕੇ ਆਉਂਦੇ ਹੋ ਵੀ ਰੇਲਵੇ ਨੂੰ ਤੇ ਸਿਹਤ ਸੇਵਾਵਾਂ ਨੂੰ ਤੇ ਵਿੱਦਿਆ ਨੂੰ ਤੇ ਹੋਰ ਪਬਲਿਕ ਸੈਕਟਰ ਦੀਆਂ ਜਿੰਨੀਆਂ ਵੀ ਸਹੂਲਤਾਂ ਨੇ ਇਹਨਾਂ ਨੂੰ ਇਹ ਨਿੱਜੀ ਹੱਥਾਂ 'ਚ ਦੇਣ ਜਾ ਰਹੇ ਨੇ। ਤੇ ਨਿੱਜੀ ਹੱਥਾਂ ਦੇ ਵਿੱਚ ਜਦੋਂ ਜਾਣਗੀਆਂ ਤੇ ਨੌਕਰੀਆਂ ਜਾਣਗੀਆਂ, ਨੌਕਰੀਆਂ ਬੱਚਿਆਂ ਨੂੰ ਠੇਕੇਦਾਰ ਦੇਣਗੇ, ਠੇਕੇਦਾਰ ਘੱਟ ਉਜਰਤਾਂ ਦੇਣਗੇ, ਆਰਥਿਕ ਮੰਦਵਾੜਾ ਤੇ GDP ਪਹਿਲੇ ਬਹੁਤ ਡਾਊਨ ਹੈ ਦੇਸ਼ ਦੀ। ਇਹ ਮੰਦੇ ਦੇ ਵਿੱਚੋਂ ਲੋਕਾਂ ਦੇ ਇਹ ਖਿਆਲ ਹੈ ਉਧਰਲੇ ਪਾਸੇ ਕਾਰਪੋਰੇਟ ਸੈਕਟਰ ਨੂੰ ਮੁਨਾਫਾ ਦੇਣ ਦਾ ਜਿਹੜਾ ਰੁਝਾਨ ਹੈ ਸਰਕਾਰ ਦਾ, ਉਧਰ ਨੂੰ ਵੱਧ ਵਧਿਆ ਜਾ ਰਿਹਾ ਹੈ ਤੇ ਉਧਰ ਨੂੰ ਲੋਕ ਉੱਠ ਲੋਕਾਂ ਦੇ ਵਿੱਚ ਬਗਾਵਤ ਹੋਊਗੀ, ਲੋਕ ਮੰਗਣਗੇ ਵੀ ਸਾਨੂੰ ਰੋਟੀ ਦਿਓ, ਲੋਕ ਮੰਗਣਗੇ ਵੀ ਸਾਨੂੰ ਰੁਜ਼ਗਾਰ ਦਿਓ, ਲੋਕ ਮੰਗਣਗੇ ਵੀ ਸਾਨੂੰ ਵਿੱਦਿਆ ਤੇ ਸਿਹਤ ਸਹੂਲਤਾਂ ਦਿਓ। ਉਹ ਦੇਣ ਜੋਗੇ ਹੈ ਨਹੀਂ ਕਿਉਂਕਿ ਇਹਨਾਂ ਦੀ ਆਰਥਿਕ ਮੰਦੀ ਹੈ ਤੇ ਕਾਰਪੋਰੇਟ ਘਰਾਣਿਆਂ ਨੂੰ ਸਗੋਂ ਵੇਚੀ ਜਾ ਰਹੇ ਨੇ, ਇਹ ਰੇਲਵੇ ਵੀ ਵੇਚੀ ਜਾ ਰਹੇ ਨੇ, ਜਿੰਨੇ ਵੀ ਪਬਲਿਕ ਸੈਕਟਰ ਨੇ ਸਾਰਾ ਉਹਨਾਂ ਦੇ ਹੱਥਾਂ 'ਚ ਦੇਣ ਜਾ ਰਹੇ ਨੇ ਉਹਨਾਂ ਦੇ ਬਨਾਕਾਰੀ ਖਾਤਰ। ਉਧਰ ਨੂੰ ਲੋਕਾਂ ਦੇ ਧਿਆਨ ਨੂੰ ਹਟਾਉਣ ਦੀ ਖਾਤਰ ਲਈ ਪੱਛਿਆ ਨਵੀਆਂ ਗੱਲਾਂ ਕੱਢ ਕੇ ਲਿਆ ਰਹੇ ਨੇ ਜਿਹੜੀਆਂ ਫਾਂਸੀ ਬਾਤ ਤੇ ਫਿਰ ਫੜਨ ਵਾਲੀਆਂ ਲੋਕਾਂ ਨੂੰ ਛੁੱਟੀ ਲਗਾਉਣਾ। ਬਿਲਕੁਲ ਬਿਲਕੁਲ ਇਹ ਇਸ਼ੂ ਹੈ, ਇਹ ਵੱਡਾ ਇਸ਼ੂ ਬਣਿਆ ਹੋਇਆ ਇਸ ਕਰਕੇ। ਜੀ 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 ਬਿਲਕੁਲ ਬਿਲਕੁਲ ਸਾਥੀ ਜੀ, ਬਿਲਕੁਲ ਸਹੀ ਗੱਲ ਹੈ। ਸਾਥੀ ਜੀ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ ਕਿ ਇਸ ਟਾਈਮ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਹਦੇ ਨਾਲ ਇਹ NRC ਦੇ ਸੰਘਰਸ਼ ਦੇ ਵਿਰੋਧ ਕਰਦਿਆਂ ਕਿ ਇਹਦੇ ਵਿੱਚ ਜਿਹੜੇ ਚੱਲਦੇ ਸੰਘਰਸ਼ ਆ ਕਿਸਾਨਾਂ ਮਜ਼ਦੂਰਾਂ ਦੇ ਉਹ ਕਿਤੇ ਖੁਰਦ-ਬੁਰਦ ਨਾ ਹੋ ਜਾਣ, ਕਿਉਂਕਿ ਜਿਹੜੇ ਕਿਸਾਨਾਂ ਦੇ ਜਿਹੜੇ ਮਸਲੇ ਆ ਉਹ ਉੱਥੇ ਦੇ ਉੱਥੇ ਹੀ ਜਮ੍ਹਾਂ ਖੜੇ ਹੋਏ ਨੇ। ਸੋ ਕਿਹੜੇ ਸੰਘਰਸ਼ ਜਿਹੜੇ ਉਹ ਲਿਖੇ ਜਾ ਰਹੇ ਨੇ ਇਸ ਟਾਈਮ ਦੇ ਉੱਪਰ, ਖਾਸ ਕਰਕੇ ਕਿਸਾਨਾਂ ਦੇ ਵਿੱਚ? ਇੱਕ ਤਾਂ ਸੱਚ ਜੀ ਤੁਹਾਡੀ ਆਵਾਜ਼ ਟੁੱਟਦੀ ਹੈ, ਮੈਨੂੰ ਕਦੇ ਤਾਂ ਮੈਂ ਮੋਟੀ ਜੀ ਸਮਝ ਲੈਣਾ ਪਰ ਪੂਰੀ ਤਰ੍ਹਾਂ ਸਮਝ ਨਹੀਂ ਆ ਰਹੀ ਗੱਲ, ਫਿਰ ਮੈਨੂੰ ਵੈਸੇ ਸਮਝ ਗਿਆ ਤੁਹਾਡੀ ਗੱਲ। ਹਾਂਜੀ ਜਿਹੜੀ ਹੁਣ ਤੁਸੀਂ ਮੈਨੂੰ ਗੱਲ ਦਾ ਸਵਾਲ ਕੀਤਾ ਮੈਂ ਉਹ ਤਾਂ ਸਮਝ ਗਿਆ, ਪਹਿਲਾਂ ਤੁਹਾਡੀ ਆਵਾਜ਼ ਹੀ ਟੁੱਟ ਗਈ ਸੀ। ਮਾਫ ਕਰਨਾ ਸਾਥੀ ਜੀ, ਮਾਫ ਕਰਨਾ। ਬਸ ਜਿਹੜੀ ਕਿਸਾਨ ਹਾਂ ਇਹ ਜਿਹੜੀ ਹੈ ਨਾ ਵੀ ਆਪਣੀ ਇਹ ਜਦੋਂ ਇਹੋ ਜਿਹੇ ਮਸਲੇ ਆਉਂਦੇ ਜਿਵੇਂ ਹੁਣ ਪਹਿਲਾਂ ਕਸ਼ਮੀਰ ਵਾਲਾ ਮਸਲਾ ਆ ਗਿਆ ਸੀ, 370 ਧਾਰਾ ਵਾਲਾ ਮਸਲਾ ਆ ਗਿਆ ਸੀ, ਹੁਣ ਇਹ NRC ਵਾਲਾ ਆ ਗਿਆ ਤੇ ਫਿਰ ਇੱਧਰ
ਪਰਾਲੀ ਦਾ ਮਸਲਾ ਆ ਗਿਆ ਸੀ। ਇਹੋ ਜਿਹੇ ਮਸਲੇ ਜਦੋਂ ਆ ਜਾਂਦੇ ਨੇ ਤਾਂ ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਅਸਲੀ ਮੰਗਾਂ ਨੇ, ਜਾਨੀ ਕਰਜ਼ੇ ਵਾਲੀ, ਰੁਜ਼ਗਾਰ ਵਾਲੀ ਤੇ ਜ਼ਮੀਨੀ ਵੰਡ ਸੁਧਾਰ ਵਾਲੀ ਤੇ ਸਾਡੇ ਵਿੱਦਿਆ ਵਾਲੀ ਜਿਹੜੀਆਂ ਉਹ ਰੁਲ ਜਾਂਦੀਆਂ ਨੇ। ਇਹ ਗੱਲ ਤੁਹਾਡੀ ਠੀਕ ਹੈ, ਬਿਲਕੁਲ ਠੀਕ ਹੈ, ਪਰ ਅਸੀਂ ਬਿਲਕੁਲ ਇਹ ਸੰਜੀਦਗੀ ਨਾਲ ਇਹ ਸੋਚ ਰਹੇ ਹਾਂ ਕਿ ਹੁਣ ਦੇਖੋ ਅੱਜ ਹੀ ਸਾਡੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈਡਕੁਆਟਰਾਂ ਦੇ 3 ਰੋਜ਼ਾ ਧਰਨੇ ਚੱਲ ਰਹੇ ਨੇ। ਇਹ ਕਰਜ਼ੇ ਦੀ ਮਾਫੀ ਵਾਲੇ, ਕਰਜ਼ੇ ਮਾਫੀ ਕਰਕੇ ਪਰਾਲੀ ਦੇ ਕੇਸਾਂ ਦਾ ਤੇ ਹੋਰ ਜਿਹੜੀਆਂ ਸਾਡੀਆਂ ਹੈਗੀਆਂ ਮੰਗਾਂ, ਆਵਾਰਾ ਪਸ਼ੂਆਂ ਵਾਲੀ ਤੇ ਹੋਰ ਜਿਹੜੀਆਂ ਕਿਸਾਨੀ ਨਾਲ ਜੁੜੀਆਂ ਹੋਈਆਂ ਨੇ। ਇਸੇ ਤਰ੍ਹਾਂ ਮਜ਼ਦੂਰ ਵੀ ਕਰਕੇ ਹਟੇ ਨੇ, ਪਿੱਛੇ ਉਹਨਾਂ ਨੇ ਵੀ ਪ੍ਰੋਗਰਾਮ ਕੀਤੇ ਨੇ, ਉਹ ਗਾਂਹ ਵੀ ਕਰਨਗੇ। ਉਹ ਨਾਲ ਦੀ ਨਾਲ ਅਸੀਂ ਉਹ ਮੰਗਾਂ ਦੇ ਵੀ ਸੰਘਰਸ਼ ਕਰਦੇ ਹਾਂ ਤੇ ਪੈਰਲਲ ਜਿਵੇਂ ਅਸੀਂ ਹੁਣ ਅੱਜ 20 ਤਰੀਕ ਤੋਂ ਲੈ ਕੇ 22 ਤਰੀਕ ਤੱਕ ਧਰਨੇ ਨੇ ਸਾਡੀ ਜ਼ਿਲ੍ਹਾ ਹੈਡਕੁਆਟਰਾਂ ਦੇ ਉੱਤੇ ਪੱਕੇ ਮੋਰਚੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ 13-14 ਥਾਵਾਂ ਤੇ ਸਾਡੀ ਜਥੇਬੰਦੀ ਵੱਲੋਂ। ਤੇ ਦੂਜਾ ਫਿਰ ਅਸੀਂ ਨਾਲ ਦੀ ਨਾਲ 30 ਤਰੀਕ ਤੱਕ 31 ਨੂੰ ਹੋ ਜੇ ਅੱਜ ਮੀਟਿੰਗ ਹੈ ਸਾਡੀ ਉੱਤੇ ਸਾਡੀ ਜਥੇਬੰਦੀਆਂ ਨਾਲ ਤੈਅ ਵੀ ਫਰਵਰੀ ਦੇ ਪਹਿਲੇ ਹਫ਼ਤੇ ਜਾਂ ਜਨਵਰੀ ਦੇ ਲਾਸਟ 'ਚ ਅਸੀਂ ਇਹ NRC ਦੇ ਖਿਲਾਫ ਉੱਤੇ ਵੀ ਇੱਕ ਪ੍ਰਦਰਸ਼ਨ ਕਰਾਂਗੇ। ਮਲੇਰਕੋਟਲਾ ਦੇ ਵਿੱਚ ਵੱਡਾ ਅਸੀਂ ਨਾਲੋਂ ਨਾਲ ਸਾਰੇ ਕੰਮ ਕਰ ਰਹੇ ਹਾਂ। ਸਾਡੇ ਵਾਸਤੇ ਕੋਈ ਸਮੱਸਿਆ ਨਹੀਂ। ਸਾਡੀ ਜਥੇਬੰਦੀ ਜਿੰਨੀ ਪਰਿਪੱਕ ਹੋ ਗਈ, ਜਿੰਨੀ ਮਜ਼ਬੂਤ ਹੋ ਗਈ, ਜਿੰਨੀ ਸਟਰੋਂਗ ਹੋ ਗਈ, ਜਿੰਨੀ ਚੇਤਨਾ ਸਾਡੀ ਵੱਧ ਗਈ, ਅਸੀਂ ਹਫ਼ਤੇ ਦੇ ਵਿੱਚ 2 ਪ੍ਰੋਗਰਾਮ ਕਰ ਦਿੰਦੇ ਹਾਂ। ਸਾਨੂੰ ਕੋਈ ਸਮੱਸਿਆ ਨਹੀਂ, ਅਸੀਂ ਕਰ ਸਕਦੇ। ਬਿਲਕੁਲ ਵਧੀਆ ਜੀ, ਬਹੁਤ ਵਧੀਆ ਸਾਥੀ, ਜ਼ਿੰਦਾਬਾਦ। ਤਾਂ ਸਾਥੀ ਜੀ ਇੱਕ ਹੋਰ ਟੌਪਿਕ ਤੇ ਆਉਣ ਤੋਂ ਪਹਿਲਾਂ ਮੈਂ, ਕਿਉਂਕਿ ਮੈਂ ਤੁਹਾਡਾ ਬਹੁਤ ਹੀ ਇੱਕ ਜ਼ਬਰਦਸਤ ਮੈਂ ਤੁਹਾਡਾ ਲੈਕਚਰ ਸੁਣਿਆ ਸੀਗਾ, ਜਿਹੜੀ ਪੈਪਸੀ ਕੋਲਾ ਦੇ ਵਿੱਚ ਜਿਹੜੀ ਮਜ਼ਦੂਰਾਂ ਦੀ ਹੜਤਾਲ ਚੱਲ ਰਹੀ ਆ, ਉੱਥੇ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਉਗਰਾਹਾਂ ਨੇ ਆਪਣੀ ਸ਼ਮੂਲੀਅਤ ਕੀਤੀ। ਤੋ ਸਾਥੀ ਜੀ ਸਰੋਤਿਆਂ ਨਾਲ ਸਾਂਝ ਪਾਓ ਕਿ ਉਹ ਪੈਪਸੀ ਕੋਲਾ ਜਿਹੜੀ ਇੱਕ ਬਹੁਤ ਵੱਡੀ ਬਹੁਤ ਕੌਮੀ ਜਿਹੜੀ ਕੰਪਨੀ ਹੈਗੀ ਆ, ਉੱਥੇ ਮਜ਼ਦੂਰ ਹੜਤਾਲ ਤੇ ਕਿਉਂ ਬੈਠੇ ਹੋਏ ਨੇ ਤੇ ਤੁਸੀਂ ਉਹਨਾਂ ਦੀ ਸਪੋਰਟ ਤੇ ਵੀ ਕਿਉਂ ਗਏ ਸੀ? ਉਹ ਜਿਹੜੀ ਹੜਤਾਲ ਸੀ ਉਹ ਮੇਰੇ ਖਿਆਲ ਤੁਹਾਨੂੰ ਇਹ ਸਮਝ ਨਹੀਂ ਲੱਗੀ ਗੱਲ। ਉਹ ਹੜਤਾਲ ਸੀ ਜਿਹੜੀ 8 ਤਰੀਕ ਦੀ ਹੜਤਾਲ, 8 ਜਨਵਰੀ ਦੀ ਪੂਰੇ ਦੇਸ਼ ਵਿਆਪੀ ਹੜਤਾਲ ਸੀ ਉਹ ਮਜ਼ਦੂਰਾਂ ਦੀ। ਜੀ ਹੜਤਾਲ ਦੇ ਵਿੱਚ ਉਸ ਹੜਤਾਲ ਪੈਪਸੀ ਦੀ ਮੈਨੇਜਮੈਂਟ ਦੇ ਖਿਲਾਫ ਦੀ ਸੀ। ਠੀਕ ਹੜਤਾਲ ਸੀ ਜੀ, ਮਤਲਬ ਦੇਸ਼ ਵਿਆਪੀ ਹੜਤਾਲ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ। ਹਾਂਜੀ, ਜਿਹੜੀ 8 ਤਰੀਕ ਜਨਵਰੀ ਵਾਲੀ ਇਹਦੇ ਵਿੱਚ ਤਾਂ ਅਸੀਂ ਉਹਦੇ ਸ਼ਾਮਲ ਹੋਏ ਹਾਂ। ਠੀਕ ਜੀ। ਉਹ ਜਿਹੜੀ ਬਹੁਤ ਪਹਿਲੇ ਕਈ ਸਾਲ ਪਹਿਲਾਂ ਦੀ ਗੱਲ ਹੈ, 2012-14 ਦੀ ਸਾਲ ਗੱਲ ਹੈ, ਜਿਹੜੀ ਪਹਿਲਾਂ ਦੀ ਸ਼ਾਮਲ ਹੋਈ ਸੀ ਉਹਨਾਂ ਦੇ ਵਿੱਚ। ਉਹ ਉਹਨਾਂ ਦੀ ਮੈਨੇਜਮੈਂਟ ਦੇ ਖਿਲਾਫ ਐਗਰੀਮੈਂਟ ਤੇ ਕੋਈ ਰੌਲਾ ਸੀ, ਉਹਦੇ ਖਿਲਾਫ ਅਸੀਂ ਗਏ ਸੀ ਸਪੋਰਟ ਤੇ। ਜਿਹੜੀ ਇਹ ਹੜਤਾਲ ਸੀ ਇਹ ਦੇਸ਼ ਵਿਆਪੀ ਹੜਤਾਲ ਦੇ ਵਿੱਚ ਅਸੀਂ ਪ੍ਰਦਰਸ਼ਨ ਕੀਤਾ ਸੀ ਉਹਨਾਂ ਦੇ। ਠੀਕ ਹੈ ਸਾਥੀ ਜੀ, ਠੀਕ। ਤਾਂ ਸਾਥੀ ਜੀ ਮੈਂ ਕਿਉਂਕਿ ਕਈ ਵਾਰੀ ਸੋਸ਼ਲ ਮੀਡੀਆ ਦੇ ਉੱਪਰ ਗੱਲਾਂ ਆਉਂਦੀਆਂ ਨੇ ਔਰ ਕਈ ਵਾਰੀ ਸਾਨੂੰ ਖੁਦ ਨੂੰ ਵੀ ਨਹੀਂ ਪਤਾ ਹੁੰਦਾ ਇਤਿਹਾਸ, ਕਿਹੜੀਆਂ ਇਤਿਹਾਸਕ ਘਟਨਾਵਾਂ ਜਾਂ ਕਿਹੜੇ ਇਹੋ ਜਿਹੇ ਸਾਡੇ ਇਨਕਲਾਬੀ ਯੋਧੇ ਨੇ ਜਿਹੜੇ ਦੁਨੀਆ ਨੂੰ, ਫਾਨੀ ਦੁਨੀਆ ਨੂੰ ਇੱਥੋਂ ਚਲੇ ਗਏ ਨੇ। ਪਰ ਸਾਡੀ ਆਪਣੀ ਜਾਣਕਾਰੀ ਵਾਸਤੇ ਤੇ ਜਾਂ ਇਹ YouTube ਦੇ ਉੱਪਰ ਪਿਆਰ ਹੋਊਗਾ, ਹੋਰ ਵੀ ਜਿਹੜੇ ਸਰੋਤੇ ਸੁਣਨਗੇ, ਪਿੱਛੇ ਜੇ ਬਰਸੀ ਮਨਾਈ ਗਈ ਸੀਗੀ ਸਾਥੀ ਦਰਸ਼ਨ ਸਿੰਘ ਕੂਲੀ ਹੋਣਾ ਦੀ। ਸੋ ਤੁਸੀਂ ਉਹਨਾਂ ਦੇ ਜੀਵਨ ਸੰਘਰਸ਼ ਵਾਸਤੇ ਸਾਡੇ ਸਰੋਤਿਆਂ ਨਾਲ ਸਾਂਝ ਪਾਉਣੀ ਚਾਹੋਗੇ? ਅਸੀਂ ਦਰਸ਼ਨ ਸਿੰਘ ਕੂਲੀ ਜਿਹੜਾ ਸੀਗਾ ਉਹ 1969 ਦੇ ਵਿੱਚ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਡਿਪਲੋਮਾ ਕਰ ਰਹੇ ਸੀ ਜੀ। ਉਸ ਵੇਲੇ ਨਕਸਲਵਾੜੀ ਮੂਵਮੈਂਟ ਦੀ ਜਿਹੜੀ ਲਹਿਰ ਸੀ ਉਹ ਜੋਰਾਂ ਸਕੂਲਾਂ ਦੇ ਵਿੱਚ PhD ਦਾ ਜ਼ੋਰ ਚੱਲਦਾ ਸੀ ਨਕਸਲਵਾੜੀ ਮੂਵਮੈਂਟ ਦੇ ਵਿੱਚ। ਉੱਥੇ ਉਹਨਾਂ ਨੂੰ ਕੋਈ ਇਹ ਝਟਕ ਲੱਗੀ, ਉਹ ਡਿਪਲੋਮਾ ਵਿੱਚ ਵਿਚਾਲੇ ਛੱਡ ਕੇ 1969 ਦੇ ਵਿੱਚ ਇਸ ਲਹਿਰ ਦੇ ਵਿੱਚ ਹਥਿਆਰਬੰਦ ਬਗਾਵਤ ਕੁੱਦ ਪਏ। ਉਹ ਲਹਿਰ ਦੇ ਵਿੱਚ ਇਹਨਾਂ ਨੇ ਤਕਰੀਬਨ 15 ਸਾਲ ਕੰਮ ਕੀਤਾ ਹੈ। ਲਗਭਗ 80-85 ਤੱਕ ਇਹ ਉਸ ਲਹਿਰ 'ਚ ਹੀ ਰਹੇ ਨੇ। ਇਹਨਾਂ ਦੇ ਸਿਰ ਤੇ ਇਨਾਮ ਵੀ ਸੀ ਰੱਖਿਆ ਸਰਕਾਰ ਦਾ। ਤੇ ਬੜਾ ਨਿਧੜਕ ਉਸਲੇ ਨਾਲ ਲਾਈਨਾਂ ਦੇ ਵਿੱਚ ਕਿਹੜੀ ਲਾਈਨ ਦੀ ਸਿੱਕਮੈਂਟ ਡਿਪਲੋਮਾ ਸੀ, ਉਹ ਮਤਲਬ ਇਸ ਲਹਿਰ ਦੇ ਵਿੱਚ ਕਿੰਨੇ ਚਿਰ ਰਹੇ ਨੇ 15 ਸਾਲ ਤੱਕ ਜੀ। ਉਸ ਤੋਂ ਬਾਅਦ ਇਹ ਫਿਰ ਆਪਣੇ ਪਿੰਡ ਦੇ ਵਿੱਚ ਇਹਨਾਂ ਨੇ ਜਦੋਂ ਆਏ ਨੇ, ਇਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਵੀ ਬਣਾਇਆ, ਸਰਪੰਚ ਵੀ ਰਹੇ ਨੇ 5 ਸਾਲ ਤੱਕ ਇਹ ਕੋਹਲੀ ਪਿੰਡ ਦੇ ਜੀ। ਤੇ ਉਸ ਤੋਂ ਬਾਅਦ ਇਹ ਇੱਧਰੋਂ ਜਦੋਂ ਸਾਡੀ ਮੂਵਮੈਂਟ ਜਥੇਬੰਦੀ ਦੀ ਇੱਧਰੋਂ ਮਤਲਬ ਲਖੋਵਾਲ ਨਾਲ ਅਸੀਂ ਅੱਡ ਹੋ ਕੇ ਆਏ ਹਾਂ ਤਾਂ ਸਾਡੀ ਜਥੇਬੰਦੀ ਹੋਣ ਚਾਹੀ। ਉਹਨੂੰ ਬਾਅਦ ਇਹਨਾਂ ਨੇ ਇੱਧਰ ਸਾਡੀ ਜਥੇਬੰਦੀ ਜੁਆਇਨ ਕੀਤੀ ਹੈ ਲਗਭਗ 2000 ਦੇ ਵਿੱਚ ਜੀ। 2000 ਦੇ ਵਿੱਚ ਤੇ ਉਦੋਂ ਇਹ ਸਾਡੇ ਵਿੱਚ ਸਕੱਤਰ ਰਹੇ ਨੇ। ਪੜ੍ਹਨ ਪੁੜਨ ਨੂੰ ਬਹੁਤ ਤੇਜ਼ ਸੀ, ਸਾਰਾ ਇਤਿਹਾਸ ਦੀ ਜਾਣਕਾਰੀ ਸੀ। ਇਹ ਸਾਨੂੰ ਸਭ ਤੋਂ ਵੱਧ ਕਿਉਂਕਿ ਸਿਹਤ ਦੀ ਖਰਾਬੀ ਕਰਕੇ ਫੀਲਡ ਦੇ ਵਿੱਚ ਤਾਂ ਅਸੀਂ ਇਹਨਾਂ ਤੋਂ ਬਹੁਤ ਘੱਟ ਕੰਮ ਲੈਂਦੇ ਸੀ।
ਅਸੀਂ ਜਥੇਬੰਦੀਆਂ ਸਿੱਖਿਆ ਮੀਟਿੰਗ ਦੇ ਵਿੱਚ ਜਿਵੇਂ ਇੰਗਲਿਸ਼ ਵੀ ਪੜ੍ਹ ਲੈਂਦੇ ਸੀ, ਬਾਹਰ ਦੀਆਂ ਖਬਰਾਂ ਦਾ ਵੀ ਯਾਦ, ਦੂਜੇ ਮੁਲਕਾਂ ਦੀ ਆਰਥਿਕਤਾ ਕੀ ਹੈ, ਉੱਥੋਂ ਦਾ ਹਾਲ ਕੀ ਹੈ, ਇਹੋ ਜਿਹੀਆਂ ਸਿੱਖਿਆ ਮੀਟਿੰਗਾਂ ਦੇ ਵਿੱਚ ਜਿਹੜੀ ਸਿੱਖਿਆ ਮੀਟਿੰਗ ਦੀ ਟੀਮ ਹੁੰਦੀ ਸਾਡੀ ਸੂਬੇ ਦੀ ਜੀ, ਉਹਦੇ ਵਿੱਚ ਇਹ ਸਾਡੇ ਸ਼ਬਦ ਸੀ, ਉਹ ਲਿਟਰੇਚਰ ਪੜ੍ਹ ਕੇ ਅਸੀਂ ਜਿਹੜੀਆਂ ਆਪਣੇ ਜ਼ਿਲ੍ਹਾ ਪੱਧਰ ਦੇ ਆਗੂ ਹੁੰਦੇ ਆ ਇਹਨਾਂ ਦੇ ਟੀਮਾਂ ਨੇ, ਫਿਰ ਸੂਬੇ ਦੀ ਜਿਹੜੀ ਐਨ ਕਰੀਮ ਟੀਮ ਹੈ ਉਹਦੀ ਮੀਟਿੰਗ ਕਰਾਉਣਾ, ਸਿੱਖਿਆ ਮੀਟਿੰਗ ਕਰਾਉਣਾ, ਮੀਟਿੰਗਾਂ ਕਰਾਉਣਾ, ਉਹਨਾਂ ਨੂੰ ਲੈਸ ਕਰਕੇ ਉਹਨਾਂ ਦੀਆਂ ਟੀਮਾਂ, ਉਹਨਾਂ ਨੇ ਬਲਾਕ ਦੀਆਂ ਮੀਟਿੰਗਾਂ ਦੀਆਂ ਟੀਮਾਂ ਮੀਟਿੰਗਾਂ ਕਰਾਉਣੀਆਂ। ਇਸ ਕਰਕੇ ਇਹ ਬਹੁਤ ਸਹਾਈ ਸੀਗੇ, ਦਲੇਰ ਸੀ, ਨਿਧੜਕ ਸੀ, ਬੇਗਰਜ ਸੀ ਜੀ। ਇਹ ਅਸੀਂ ਬਰਸੀ ਦੀ ਇਹ ਅਸੀਂ ਉਹਨਾਂ ਦੀ ਮੌਤ ਹੀ ਹੋ ਗਈ ਸੀ, ਮੌਤ ਦੇ ਸੰਸਕਾਰ ਦੇ ਭੋਗ ਤੇ ਅਸੀਂ ਬੋਲਿਆ ਜਦੋਂ ਤੁਹਾਨੂੰ ਜਦ ਭੁਲੇਖਾ ਲੱਗ ਗਿਆ ਉਹਨਾਂ ਦੀ ਬਰਸੀ ਨਹੀਂ ਜੀ ਇਹਨਾਂ ਦੀ ਬਣਾਈ, ਬਰਸੀ ਅਗਲੇ ਸਾਲ ਆਉਣੀ ਹੈ, ਅਗਲੇ ਸਾਲ ਉਹਨਾਂ ਦੀ ਐਕਸਪਾਇਰ ਹੀ ਹੋਇਆ ਉਹ। ਠੀਕ ਕਰਕੇ ਅਸੀਂ ਇਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਗਏ ਸੀ, ਜਿਹੜਾ ਪ੍ਰੋਗਰਾਮ ਚੱਲਿਆ ਉਹ ਸ਼ਰਧਾਂਜਲੀ ਸਮਾਗਮ ਸੀ। ਠੀਕ ਸਾਥੀ ਜੀ, ਮਾਫ ਕਰਨਾ ਜੀ, ਗਲਤੀ ਲੱਗੀ ਮੈਨੂੰ। ਤੋ ਸਾਥੀ ਜੀ, ਤੁਸੀਂ ਅਖੀਰ ਦੇ ਵਿੱਚ ਇਹ ਚਾਹੇ NRC ਦਾ ਮਸਲਾ ਹੋਵੇ ਤੇ ਚਾਹੇ ਕਿਸਾਨਾਂ ਦੇ ਮਜ਼ਦੂਰਾਂ ਦੇ ਸੰਘਰਸ਼ ਹੋਣ, ਤੁਸੀਂ ਕੋਈ ਗੱਲ ਆਪਣੀ ਜਿਹੜੀ ਕੋਈ ਰਹਿ ਗਈ ਹੋਵੇ, ਆਪਣੇ ਜਿਹੜੇ ਸਰੋਤੇ ਸੁਣ ਰਹੇ ਨੇ ਉਹਨਾਂ ਨੂੰ ਇਹਦੇ ਬਾਰੇ ਕੁਝ ਦੱਸਣਾ ਹੋਰ ਚਾਹੋਗੇ ਆਪਣੇ ਵੱਲੋਂ? ਅਸੀਂ ਤਾਂ ਸਾਡੇ ਬਾਹਰ ਬੈਠੇ ਵਿਦੇਸ਼ੀ ਵੀਰਾਂ ਨੂੰ ਇਹੋ ਹੀ ਅਸੀਂ ਤਾਂ ਅਪੀਲ ਕਰਾਂਗੇ ਵੀ ਪੰਜਾਬ ਹਿੰਦੁਸਤਾਨ ਦੀ ਤੇ ਪੰਜਾਬ ਦੇ ਵਿੱਚ ਤੁਹਾਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੈ ਕਿ ਪੰਜਾਬ ਦਾ ਜਿਹੜਾ ਨੌਜਵਾਨ ਹਿੱਸਾ ਹੈ, ਜਿਹੜਾ ਤਕਰੀਬਨ ਸਿੰਸੀਅਰ ਹੈ, ਜਿਹੜਾ ਐਕਟਿਵ ਹੈ, ਨੌਜਵਾਨ ਹਿੱਸਾ ਉਹ ਬਾਹਰਲੇ ਮੁਲਕਾਂ ਨੂੰ ਜਾ ਰਿਹਾ, ਤੁਹਾਨੂੰ ਇਸ ਗੱਲ ਦਾ ਪੂਰੀ ਤਰ੍ਹਾਂ ਪਤਾ ਜੀ। ਇਹ ਬਹੁਤ ਦੁਖਾਂਤ ਵਾਲੀ ਗੱਲ ਹੈ। ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡਾ ਬਿਮਾਰੀ ਹੈ ਜਿਹੜੀ ਨਸ਼ਿਆਂ ਦਾ ਦੌਰ ਬਹੁਤ ਚੱਲ ਰਿਹਾ ਹੈ। ਅਸੀਂ ਇਸ ਮੁੱਦੇ ਨੂੰ ਵੀ ਆਪਣੇ ਹੱਥ 'ਚ ਲੈ ਕੇ ਨਸ਼ਿਆਂ ਦੀ ਏਜੰਡਾ ਬਣਾ ਕੇ ਪੰਜਾਬ ਦੇ ਵਿੱਚ ਇਹਨੂੰ ਲੈ ਕੇ ਜਾਵਾਂਗੇ। ਅਸੀਂ ਤਾਂ ਬਾਹਰ ਦੇ ਬੈਠੇ ਸਾਡੇ ਵੀਰਾਂ ਨੂੰ ਅਪੀਲ ਕਰਾਂਗੇ ਕਿ ਪੰਜਾਬ ਦੀ ਦੇਸ਼ ਦੀ ਜਿਹੋ ਜਿਹੀ ਹਾਲਤ ਹੈ, ਜਿਹੋ ਜਿਹੇ ਮਤਲਬ ਸਾਡੇ ਹਾਕਮ ਨੇ ਕਾਰਪੋਰੇਟ ਘਰਾਣੇ ਦੇ ਕੇ ਦੇਸ਼ ਨੂੰ ਬਰਬਾਦ ਕਰਨਾ ਜਾ ਰਹੇ ਨੇ, ਉਹਦੇ ਵਿੱਚ ਜਿਹੜਾ ਸੰਘਰਸ਼ ਦੇ ਵਿੱਚ ਜਿਸ ਕਿਸਮ ਦਾ ਵੀ ਹਿੱਸਾ ਇਹਨਾਂ ਤੋਂ ਪੈਂਦਾ ਹੈ ਉਸ ਕਿਸਮ ਦਾ ਹਿੱਸਾ ਪਾਉਣ ਤੇ ਅਸੀਂ ਸੰਘਰਸ਼ ਕਰ ਰਹੇ ਹਾਂ। ਸਾਡੇ ਸੰਘਰਸ਼ ਕਰ ਰਹੇ ਹੋਰ ਹਿੱਸਿਆਂ ਨੂੰ ਆਪਦੇ ਸੁਝਾਅ ਭੇਜਣ, ਉਹਦੇ ਵਿੱਚ ਜਿਹੋ ਜਿਹਾ ਵੀ ਇਹਨਾਂ ਦਾ ਯੋਗਦਾਨ ਪੈਂਦਾ ਹੈ ਆਪਣੇ ਦੇਸ਼ ਨੂੰ ਜਿਵੇਂ ਅੰਗਰੇਜ਼ਾਂ ਤੋਂ ਮੁਕਤ ਕਰਾਇਆ ਸੀ ਤਾਂ ਇਹ ਨਵੀਆਂ ਆਰਥਿਕ ਨੀਤੀਆਂ ਨੂੰ ਲਾਗੂ ਕਰਨ ਵਾਲੇ ਲੋਕਾਂ ਤੋਂ ਮੁਕਤ ਕਰਵਾਈਏ, ਤਾਂ ਇਹਦੀ ਡਿਵੈਲਪਮੈਂਟ ਦੇ ਵਿੱਚ ਹਿੱਸਾ ਪਾਈਏ। ਇਹੋ ਸਾਡੀ ਇਹਨਾਂ ਨੂੰ ਅਪੀਲ। ਬਿਲਕੁਲ ਬਿਲਕੁਲ ਸਾਥੀ ਜੀ। ਤੋ ਸਾਥੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਰੇਡੀਓ ਤੇ ਆਉਣ ਲਈ, ਤੇ ਆਉਂਦੇ ਸਮੇਂ ਦੇ ਵਿੱਚ ਫਿਰ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ ਜੀ। ਤੁਹਾਡਾ ਵੀ ਜੀ ਭਗਤ ਜੀ ਬਹੁਤ ਬਹੁਤ ਧੰਨਵਾਦ। ਇਨਕਲਾਬ ਰੇਡੀਓ ਦਾ ਬਹੁਤ ਬਹੁਤ ਧੰਨਵਾਦ। ਥੈਂਕ ਯੂ। ਸ਼ੁਕਰੀਆ। तो दोस्तों ये सन साथी जोगिंदर सिंह उग्राहां, भारतीय किसान यूनियन एकता उग्राहां ਦੇ ਪ੍ਰਧਾਨ। तो हाँ जी साथी, मैं जी पहला तो दो गलतियों की माफ़ी मंगनी चाहता ਸਰੋਤਿਆਂ ਕੋਲੋਂ, अधूरी जानकारी, क्योंकि पहली गल तो कि क्योंकि फेसबुक के उपर जदों कोई वीडियो ਜਾਂ ਕੋਈ ਲੈਕਚਰ ਆਉਂਦਾ ਹੈ ਉਹਦੇ ਵਿੱਚ ਪੂਰੀ ਜਾਣਕਾਰੀ ਨਹੀਂ ਹੁੰਦੀ। ਸੋ ਉਹ ਜਿਹੜਾ ਕਿਉਂਕਿ ਉਹ ਜਿਹੜਾ ਮਜ਼ਦੂਰਾਂ ਦਾ ਸੰਘਰਸ਼ ਸੀਗਾ ਉਹ ਪੈਪਸੀ ਕੋਲਾ ਦੇ ਮਜ਼ਦੂਰਾਂ ਦਾ ਸੀਗਾ, ਪਰ ਉਹ 8 ਤਰੀਕ ਦਾ ਜਿਹੜਾ ਵੱਡਾ ਸੰਘਰਸ਼ ਸੀਗਾ ਉਹਦਾ ਹਿੱਸਾ ਸੀਗਾ। ਹਾਂਜੀ ਹਾਂ, ਉਹ ਆਪਣੀ ਮੈਨੇਜਮੈਂਟ ਦੇ ਖਿਲਾਫ ਕੋਈ ਐਕਸ਼ਨ ਨਹੀਂ ਸੀ ਲੈ ਰਹੇ, ਪਰ ਉਹ ਜਿਹੜੀ ਉਹ ਹਿਸਟੋਰੀਕਲੀ ਗੱਲ ਕਰ ਰਹੇ ਸੀਗੇ ਪੈਪਸੀ ਕੋਲਾ ਦੇ ਪਹਿਲਾਂ ਕੋਈ ਸੰਘਰਸ਼ ਜਿਹੜਾ ਹੋ ਚੁੱਕਿਆ ਸੀ, ਤੇ ਉਹ ਗੱਲਬਾਤ ਉਹਨਾਂ ਨੇ ਕਾਫੀ ਹਵਾਲੇ ਦੇ ਨਾਲ ਕੀਤੀ। ਸੋ ਥੋੜੀ ਜਿਹੀ ਅਧੂਰੀ ਇਨਫੋਰਮੇਸ਼ਨ ਸੀ, ਪਰ ਮੈਂ ਆਪਣੇ ਫੇਸਬੁੱਕ ਦੇ ਉੱਪਰ ਲਿਖ ਕੇ ਕਿ ਇਹ ਲੈਕਚਰ ਨੂੰ ਜ਼ਰੂਰ ਸੁਣਿਓ। ਬਹੁਤ ਸਾਥੀ ਜੋਗਿੰਦਰ ਸਿੰਘ ਉਗਰਾਹਾਂ ਦਾ ਹੀ ਲੈਕਚਰ ਹੈਗਾ ਉਹ। ਤੇ ਦੂਸਰਾ ਮੈਨੂੰ ਲੱਗਿਆ ਸੀਗਾ ਕਿ ਦਰਸ਼ਨ ਸਿੰਘ ਕੂਲੀ ਹੋਣਾ ਦੀ ਬਰਸੀ ਨਹੀਂ ਕਿ ਉਹਨਾਂ ਦੀ ਉਹ ਫੌਤ ਹੋਏ ਨੇ ਰੀਸੈਂਟਲੀ, ਤੇ ਉਹਨਾਂ ਦੇ ਪਾਠ ਦਾ ਭੋਗ ਸੀਗਾ। ਸੋ ਅਸੀਂ ਆਪਣੇ ਵੱਲੋਂ ਵੀ ਕਾਮਰੇਡ ਦਰਸ਼ਨ ਸਿੰਘ ਕੂਲੀ ਹੋਣਾ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ, ਜਿਨ੍ਹਾਂ ਨੇ ਨਕਸਲਬਾੜੀ ਲਹਿਰ ਤੋਂ ਬਾਅਦ ਵੀ ਆਪਣੇ ਜਿਹੜੇ ਕੰਮ ਸੀਗੇ। ਔਰ ਉਹਨੂੰ ਜੀ ਜਿਹੜੀ ਖਾਸ ਜਿਹੜੀ ਗੱਲ ਹੋਈ ਹੈ, ਇਹ ਖਾਸ ਕਰਕੇ ਅਸੀਂ ਸਾਡੇ ਯੂਨੀਅਨਿਸਟ ਹੋਣ ਦੇ ਨਾਲ ਇਹ ਸਾਨੂੰ ਬਹੁਤ ਜ਼ਰੂਰੀ ਹੈ ਕਿ ਜਿਹੜਾ ਰੋਲ ਐਜੂਕੇਸ਼ਨ ਦਾ ਜਿਹੜਾ ਰੋਲ ਹੁੰਦਾ ਹੈ, ਸਿੱਖਿਆ ਦਾ ਜਿਹੜਾ ਰੋਲ ਹੈ ਯੂਨੀਅਨ ਦੇ ਵਿੱਚ, ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਜੀ। ਔਰ ਜਿਵੇਂ ਉਹਨਾਂ ਨੇ ਦੱਸਿਆ ਕਿ ਇਕੱਲੇ ਉਹ ਭਾਰਤ ਦੇ ਮਸਲੇ ਨਹੀਂ, ਜੋ ਦੁਨੀਆ ਦੇ ਵਿੱਚ ਜੋ ਚੱਲ ਰਿਹਾ ਹੈ, ਉਹਨਾਂ ਦਾ ਜਿੰਮਾ ਇਹ ਸੀਗਾ ਕਿ ਮੈਂਬਰਾਂ ਨੂੰ ਸਿੱਖਿਅਤ ਕਰਨਾ, ਉਹਨਾਂ ਨੂੰ ਕਿਸ ਤਰੀਕੇ ਨਾਲ। ਜਦੋਂ ਮੇਰੀ ਜਿਹੜੀ ਇੱਥੇ ਮੈਂ ਸ਼ਰਟ ਪਾ ਕੇ ਆਇਆ
ਕਿ ਵਰਕਰਸ ਆਫ ਦ ਵਰਲਡ ਯੂਨਾਈਟ, ਕਿ ਦੁਨੀਆ ਦੇ ਕਾਮਿਓ ਇੱਕ ਹੋ ਜਾਓ, ਕਿ ਦੁਨੀਆ ਦੇ ਵਿੱਚ ਕਿਹੜੇ ਸੰਘਰਸ਼ ਚੱਲ ਰਹੇ ਨੇ ਔਰ ਦੁਨੀਆ ਦੇ ਵਿੱਚ ਜਿਹੜਾ ਨਾਵਦਾਰਵਾਦ ਦਾ ਵੱਖਰਾ ਕਿਹੜਾ ਰੂਪ ਹੈ, ਔਰ ਸਾਰੇ ਜਾਣਦੇ ਨੇ ਕਿ ਉਹ ਸਾਰੇ ਪਾਸੇ ਹਾਵੀ ਹੈ। ਸੋ ਇਹ ਇੱਕ ਵੱਖਰੇ ਇੱਕ ਮੁਜਾਰੇ ਲੀਡਰਸ਼ਿਪ, ਐਜੂਕੇਸ਼ਨ, ਫਾਈਨਾਂਸ, ਸੋ ਯੂਨੀਅਨ ਦੇ ਵਿੱਚ ਇੱਕ ਵੱਖਰੇ ਸਟਰਕਚਰ ਨੇ, ਵੱਖਰੇ ਔਰ ਬਹੁਤ ਸਮਝਦਾਰੀ ਨਾਲ ਇਹਨਾਂ ਚੀਜ਼ਾਂ ਨੂੰ ਮੈਨੇਜਮੈਂਟ ਕਰਨਾ ਪੈਂਦਾ। ਔਰ ਸਿੱਖਿਆ ਦਾ ਤੇ ਮੈਂ ਤੇ ਕਹੂੰਗਾ ਜੀ ਕਿ ਮੇਰਾ ਖਿਆਲ ਆ ਵੀ ਸਭ ਤੋਂ ਇੰਪੋਰਟੈਂਟ ਆ ਵੀ ਜਿਹੜਾ ਅਸਲ ਦੇ ਵਿੱਚ ਅਨੂ ਜੀ ਮੈਂ ਜਿਹੜਾ ਯੂਨੀਅਨ ਦਾ ਜਿਹੜਾ ਏਮ ਹੋਣਾ ਚਾਹੀਦਾ, ਅਸੀਂ ਗੱਲ ਕਰ ਰਹੇ ਸੀ ਆਪਣੇ ਲੋਕਲ ਮਸਲਿਆਂ ਦੇ, ਜਿਹੜਾ ਭੰਡੀ ਪ੍ਰਚਾਰ ਸਾਡੀ ਯੂਨੀਅਨ ਦੇ ਖਿਲਾਫ ਹੋ ਰਿਹਾ ਹੈ ਕਿ ਅੱਜ ਲੁੱਟ ਖਸੁੱਟ ਬੰਦ ਹੋ ਜਾਵੇ ਤੇ ਕੱਲ ਯੂਨੀਅਨ ਆਪਣਾ ਬੋਰੀ ਬਿਸਤਰਾ ਚੁੱਕ ਕੇ, ਕਿਉਂਕਿ ਉਹਦੀ ਜ਼ਰੂਰਤ ਨਹੀਂ ਕੋਈ ਵੀ ਰਹਿਣੀ। ਸੋ ਇਸ ਹੋਣਾ ਵੀ ਇਸ ਤਰੀਕੇ ਨਾਲ ਹੀ ਚਾਹੀਦਾ। ਸੋ ਜਦੋਂ ਤੱਕ ਇਹ ਲੁੱਟ ਖਸੁੱਟ ਰਹੂਗੀ ਤੇ ਉਦੋਂ ਤੱਕ ਇਹ ਜਿਹੜੇ ਯੂਨੀਅਨ ਦੇ ਸੰਘਰਸ਼ ਇਹ ਚੱਲਦੇ ਰਹਿਣਗੇ ਔਰ ਬਿਲਕੁਲ ਇੱਕ ਸੰਸਥਾਪਕ ਇੱਕ ਬੜੇ ਆਰਗੇਨਾਈਜ਼ ਤਰੀਕੇ ਦੇ ਨਾਲ ਇਹ ਜਿਹੜੇ, ਔਰ ਜਿਹੜੀਆਂ ਯੂਨੀਅਨਾਂ ਨੂੰ ਜਿਹੜੀਆਂ ਆਰਗੇਨਾਈਜ਼ ਨਹੀਂ ਹੁੰਦੀਆਂ ਜਾਂ ਜਿਹੜੀਆਂ ਕਰਪਟ ਯੂਨੀਅਨ ਹੁੰਦੀਆਂ, ਜਿਵੇਂ ਲਖਵਾਲ ਦੀ ਆਪਾਂ ਗੱਲ ਕਰਦੇ ਹਾਂ, ਉਹ ਖਤਮ ਹੋ ਜਾਂਦੀਆਂ ਆਪਣੇ ਆਪ ਦੇ ਵਿੱਚ, ਉਹਨਾਂ ਦਾ ਕੋਈ ਵਜੂਦ ਨਹੀਂ ਰਹਿ ਜਾਂਦਾ ਹੈਗਾ। ਜਾਂ ਇੱਕ ਬਿਊਰੋਕ੍ਰੇਸੀ ਦਾ ਹੀ ਇੱਕ ਹਿੱਸਾ ਬਣ ਕੇ ਰਹਿ ਜਾਂਦੀਆਂ ਨੇ। ਉਹ ਯੂਨੀਅਨ ਸਹੀ ਮਾਨਿਆਂ 'ਚ ਯੂਨੀਅਨ ਨਹੀਂ ਹੁੰਦੀ ਉਹ, ਕਿਉਂਕਿ ਉਹ ਜਿਹੜੇ ਬਿਊਰੋਕਰੇਟ ਬੈਠੇ ਨੇ ਗਵਰਨਮੈਂਟ ਦੀਆਂ ਏਜੰਸੀਆਂ 'ਚ, ਐਸਟੈਬਲਿਸ਼ਮੈਂਟਸ 'ਚ ਜਾਂ ਹੋਰ ਜਿੱਥੇ ਵੀ ਹੈ, ਉਹ ਉਹਨਾਂ ਦੇ ਏਜੰਡੇ ਨੂੰ ਇੱਕ ਤਰ੍ਹਾਂ ਫੁਲਫਿਲ ਕਰਨ ਲੱਗ ਜਾਂਦੇ ਨੇ। ਯੂਨੀਅਨ ਜਦੋਂ ਕਰਪਟ ਹੋ ਜਾਂਦੀਆਂ ਨੇ ਜਾਂ ਬਿਊਰੋਕਰੇਟਸ ਜ਼ਿਆਦਾ ਆ ਜਾਂਦੇ ਨੇ ਯੂਨੀਅਨ, ਕੋਈ ਸ਼ੱਕ ਨਹੀਂ। ਔਰ ਜਿਹੜੀ ਤੁਸੀਂ ਐਜੂਕੇਸ਼ਨ ਦੀ ਗੱਲ ਕਰ ਰਹੇ ਹੋ ਯੂਨੀਅਨਸ ਦੇ ਵਿੱਚ, ਕਿ ਉਹ ਇੰਟਰਨੈਸ਼ਨਲ ਪੱਧਰ ਤੇ ਪਤਾ ਹੋਣਾ ਕਿ ਕੀ ਕੁਛ ਚੱਲ ਰਿਹਾ, ਉਹ ਮੇਰਾ ਖਿਆਲ ਹੈ ਕਿ ਜਿਹੜੇ ਯੂਨੀਅਨ ਦੇ ਮੈਂਬਰ ਨੇ ਉਹ ਕਾਫੀ ਉਹਨਾਂ ਲਈ ਇੱਕ ਤਰ੍ਹਾਂ ਦਾ ਜੋਸ਼ ਔਰ ਜਜ਼ਬਾ ਉਹ ਵੱਧਦਾ ਹੈ, ਹੌਸਲਾ ਅਫਜ਼ਾਈ ਹੁੰਦੀ ਹੈ ਕਿ ਅਸੀਂ ਇਕੱਲੇ ਇਹ ਸਾਰੇ ਚੀਜ਼ ਨੂੰ ਪਿੰਡੇ ਤੇ ਨਹੀਂ ਹੰਡਾ ਰਹੇ, ਦੁਨੀਆ ਭਰ 'ਚ ਇਹ ਕੁਛ ਚੱਲ ਰਿਹਾ। ਔਰ ਬਾਕੀ ਦੇਸ਼ਾਂ 'ਚ ਜਿਹੜੇ ਯੂਨੀਅਨਸ ਨੇ ਉਹ ਕਿੱਦਾਂ ਆਰਗੇਨਾਈਜ਼ ਕਰਦੀਆਂ ਨੇ, ਕਿੱਦਾਂ ਐਜੂਕੇਟ ਕਰਦੀਆਂ ਨੇ, ਉਸ ਤੋਂ ਬਾਅਦ ਫਿਰ ਐਜੀਟੇਟ ਕਿੱਦਾਂ ਅਸੀਂ ਕਰਨਾ ਆ। ਸੋ ਉਹ ਇੱਕ ਗਲੋਬਲ ਮੇਰਾ ਖਿਆਲ ਉਹ ਤਰੀਕਾ ਸਾਰਾ ਇੱਕੋ ਜਿਹਾ ਹੀ ਹੈ ਸਾਰੀਆਂ ਯੂਨੀਅਨਸ ਦਾ। ਉਹ ਸਥਾਨਕ ਜਿਹੜੇ ਤੁਹਾਡੇ ਮਸਲੇ ਨੇ ਉਹ ਸ਼ਾਇਦ ਉਹਨਾਂ ਦਾ ਰੂਪ, ਉਹਨਾਂ ਦੀ ਸ਼ਕਲ ਅਲੱਗ ਹੋਵੇ, ਪਰ ਉਹਨਾਂ ਦਾ ਕਾਰਨ ਜਿਹੜਾ ਹੈ ਕਿਉਂਕਿ ਉਹ ਸੇਮ ਆ, ਬਿਲਕੁਲ। ਇਸ ਕਰਕੇ ਫਿਰ ਉਹ ਜਿਹੜਾ ਉਹਨਾਂ ਨੂੰ ਟੱਕਰ ਦੇਣੀ ਹੈ, ਜਿਹੜੀ ਇਨਸਾਫ ਦੀ ਲੜਾਈ ਹੈ, ਉਹ ਵੀ ਫਿਰ ਇੱਕ ਤਰੀਕੇ ਨਾਲ ਸੇਮ ਹੀ ਤਰੀਕਾ ਹੋਏਗਾ, ਰਸਤਾ ਸੇਮ ਜਿਹਾ ਹੀ ਹੋਏਗਾ। ਬਿਲਕੁਲ ਅਨੂ ਜੀ, ਮੈਂ ਕੱਲ ਸਾਥੀ ਮਿਲੇ ਜਿਹੜੇ ਨਿਊਜ਼ੀਲੈਂਡ ਦੇ ਵਿੱਚ ਮਿਲੀਟੈਂਟ ਪੇਪਰ ਚਲਾਉਂਦੇ ਨੇ, ਕਮਿਊਨਿਸਟ ਲੀਗ ਵਾਲੇ, ਤੇ ਤੁਹਾਨੂੰ ਯਾਦ ਹੋਣਾ ਕਿ ਸਮਹਾਉ ਪੇਪਰ ਬੰਦ ਹੋ ਗਿਆ ਸੀ, ਹੁਣ ਮੁੜ ਕੇ ਸ਼ੁਰੂ ਕਰਦੇ ਹਾਂ। ਅਸੀਂ ਕਿਉਂਕਿ ਉਹਦੇ ਵਿੱਚ ਜਿਹੜੇ ਦੁਨੀਆ ਦੇ ਵਿੱਚ ਜਿਹੜੇ ਸੰਘਰਸ਼ ਚੱਲ ਰਹੇ ਨੇ ਉਹਦੇ ਬਾਰੇ ਬਹੁਤ ਵਧੀਆ ਜਾਣਕਾਰੀ ਹੁੰਦੀ ਹੈ, ਔਰ ਉਸ ਪੇਪਰ ਤੋਂ ਪੜ੍ਹ ਕੇ ਅਸੀਂ ਕਈ ਵਾਰੀ ਕੈਨੇਡਾ ਤੋਂ, ਅਮਰੀਕਾ ਤੋਂ ਜਿਹੜੀਆਂ ਹੋਰ ਯੂਨੀਅਨ ਦੇ ਸਾਥੀ, ਚਾਹੇ ਉਹ ਟਰੱਕ ਯੂਨੀਅਨ ਵਾਲੇ ਹੋਣ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਸੋ ਉਹ ਵੀ ਇੱਕ ਜਿਹੜਾ ਮਿਲੀਟੈਂਟ ਜਿਹੜਾ ਨਿਊਜ਼ ਪੇਪਰ ਜਿਹੜਾ ਉਹ ਵੀ ਇੱਕ ਸਿੱਖਿਆ ਦਾ ਉਹਨਾਂ ਦਾ ਤਰੀਕਾ ਐਜੂਕੇਟ ਕਰਨ ਦਾ, ਆਪਣੇ ਸਾਥੀਆਂ ਨੂੰ ਐਜੂਕੇਟ ਕਰਨ ਦਾ, ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਿਲਕੁਲ ਜੀ। ਔਰ ਅਗਰ ਅਸੀਂ ਆਪਣੇ ਦੇਸ਼ 'ਚ ਦੇਖੀਏ ਤਾਂ ਗਦਰ ਪਾਰਟੀ ਜਦੋਂ ਪਹਿਲਾਂ ਫਾਰਮ ਹੋਈ ਹੈ ਤਾਂ ਗਦਰ ਨਾਮ ਦਾ ਪਰਚਾ ਜਿਹੜਾ ਜਿਹਦੇ ਕਿ ਮੇਰੇ ਖਿਆਲ ਸੋਲ ਚਾਰਜ ਕਰਤਾਰ ਸਿੰਘ ਸਰਾਭਾ ਬਿਲਕੁਲ ਜੀ, ਕੋਈ ਸ਼ੱਕ ਨਹੀਂ ਜੀ, ਉਹਨਾਂ ਨੂੰ ਸਾਥੀਆਂ ਨੇ ਉਹਨਾਂ ਦਾ ਨਾਂ ਹਿਊਮਨ ਡਾਇਨਮੋ ਉਹਨਾਂ ਦਾ ਨਾਂ ਰੱਖਿਆ ਸੀਗਾ, ਕਿ ਜਿਹੜੀ ਉਹ ਰਫਤਾਰ ਨਾਲ ਉਹ ਪਰਚੇ ਦਾ ਕੰਮ ਕਰਦੇ ਸੀ, ਇੰਨੀ એનર્ਜੀ। ਔਰ ਉਸ ਵਕਤ ਕੋਈ ਟੈਕਨੋਲੋਜੀ ਪ੍ਰਿੰਟਿੰਗ ਜਿਸ ਤਰ੍ਹਾਂ ਅਸੀਂ ਹੁਣ ਫਟਾਫਟ ਕਰ ਲੈਂਦੇ ਹਾਂ ਇਸ ਤਰ੍ਹਾਂ ਦਾ ਨਹੀਂ ਸੀਗਾ, ਮੈਨੂਅਲ ਸੀਗਾ ਕਾਫੀ ਹੱਦ ਤੱਕ ਕੰਮ। ਤਾਂ ਪਹਿਲਾਂ ਉਹਨੂੰ ਲਿਖਣਾ ਸਾਰਾ, ਉਹਦੇ ਐਡੀਟਰ ਸੀਗੇ ਉਹ, ਬਾਕੀਆਂ ਦੇ ਜਿਹੜਾ ਵੀ ਜੋ ਕੁਛ ਲਿਖਤਾ ਨੇ ਉਹ ਯੋਗਦਾਨ ਲੈਣਾ ਔਰ ਉਹਨੂੰ ਫਿਰ ਖੁਦ ਪ੍ਰਿੰਟ ਕਰਨਾ, ਔਰ ਉਸ ਤੋਂ ਬਾਅਦ ਉਹ ਪਰਚਾ ਵੰਡਣਾ ਬੜਾ ਜੋਖਮ ਦਾ ਕੰਮ ਸੀਗਾ, ਕਿਉਂਕਿ ਉਹ ਜਿਹਦੇ ਕੋਲ ਉਹ ਗੈਰ ਕਾਨੂੰਨੀ ਸੀਗਾ ਉਹ ਪਰਚੇ ਨੂੰ ਕੈਰੀ ਕਰਨਾ ਜਾਂ ਵੰਡਣਾ। ਹਲੋ ਜੀ, ਤੁਸੀਂ ਤੇ ਬਿਲਕੁਲ ਐਡੀ ਇਹ ਕਿਉਂਕਿ ਕਰਤਾਰ ਸਿੰਘ ਸਰਾਭਾ ਇੱਕ ਇਹੋ ਜਿਹੀ ਸ਼ਖਸੀਅਤ ਹੈ ਜਿਹੜੇ ਕੱਲੇ ਐਜੂਕੇਸ਼ਨ ਯੋਧੇ ਫਰੰਟ ਤੇ ਜਾ ਕੇ ਵੀ, ਮਤਲਬ ਕੋਈ ਇਨਕਲਾਬੀ ਇਹੋ ਜਿਹਾ ਕਾਰਜ ਨਹੀਂ ਜਿਹੜਾ ਉਹਨਾਂ ਨੇ ਖੁਦ ਆਪਣੇ, ਔਰ ਇੰਨੀ ਛੋਟੀ ਉਮਰ ਦੇ ਵਿੱਚ। ਔਰ ਬਿਲਕੁਲ ਤੁਹਾਡੀ ਗੱਲ, ਉਸ ਤੋਂ ਬਾਅਦ ਹੀ
ਭਾਰਤ ਦੇ ਵਿੱਚ ਆ ਕੇ ਸੋਹਣ ਸਿੰਘ ਜੋਸ਼ ਹੋਣਾ ਜਿਹੜਾ ਕਿਰਤੀ ਹਾਂਜੀ ਹਾਂ ਮੈਂ ਅਗਲੀ ਐਗਜ਼ਾਮਪਲ ਕਿਰਤੀ ਦੀ ਹੀ ਦੇਣੀ ਸੀ ਕਿਉਂਕਿ ਫਿਰ ਭਗਤ ਸਿੰਘ ਜਿਹੜੇ ਕਿ ਕਰਤਾਰ ਸਿੰਘ ਸਰਾਭਾ ਨੂੰ ਆਪਣਾ ਗੁਰੂ ਮੰਨਦੇ ਨੇ ਉਸ ਕਿਸਮ ਦਾ ਹੀ ਕੰਮ ਉਹ ਅੱਗੇ ਆ ਕੇ ਕਰਦੇ ਨੇ ਕਿਰਤੀ 'ਚ ਬਹੁਤ ਲੰਬਾ ਸਮਾਂ ਭਗਤ ਸਿੰਘ ਨੇ ਲਿਖਿਆ ਔਰ ਬੇਸ਼ੱਕ ਅਲੱਗ-ਅਲੱਗ ਨਾਵਾਂ ਦੇ ਅੰਡਰ ਲਿਖਿਆ ਕਿਉਂਕਿ ਉਹ ਅੰਡਰਗਰਾਊਂਡ ਉਹਨਾਂ ਨੂੰ ਰਹਿਣਾ ਪੈਂਦਾ ਸੀ ਤੋ ਬਹੁਤ ਦੇਣਾ ਉਹ ਵੀ ਉਹਨਾਂ ਦੀ ਜਿਹੜੀ ਕਿਤਾਬ ਹੈ ਸ਼ਹੀਦ ਭਗਤ ਸਿੰਘ ਔਰ ਸਾਥੀਆਂ ਦੀਆਂ ਲਿਖਤਾਂ ਉਹਦੇ ਵਿੱਚ ਕਾਫੀ ਸਾਰੇ ਤੁਹਾਨੂੰ ਮਿਲ ਜਾਂਦੇ ਨੇ ਆਰਟੀਕਲ ਜਿਹੜੇ ਕਿਰਤੀ ਵਿੱਚ ਉਸ ਵਕਤ ਛਪਦੇ ਰਹੇ ਨੇ ਬਿਲਕੁਲ ਤੁਹਾਨੂੰ ਜੀ ਮੈਂ ਸਮਝਦਾ ਕਿ ਸਾਥੀ ਕਾਮਰੇਡ ਦਰਸ਼ਨ ਸਿੰਘ ਕੂਲੀ ਉਹਨਾਂ ਦੀ ਜਿਹੜੀ ਗੱਲਬਾਤ ਹੋਈ ਹੈ ਜਿਹੜਾ ਸਾਨੂੰ ਬਿਲਕੁਲ ਗਿਆਨ ਨਹੀਂ ਸੀਗਾ ਇਹ ਸਾਨੂੰ ਵੀ ਬਹੁਤ ਜ਼ਿਆਦਾ ਇਹ ਪ੍ਰੋਤਸਾਹਿਤ ਕਰਦਾ ਹੈ ਕਿ ਇਹੋ ਮੈਂ ਤਾਂ ਜੀ ਬਿਲਕੁਲ ਕਿਉਂਕਿ ਐਜੂਕੇਸ਼ਨ ਤੇ ਬਹੁਤ ਹੀ ਮੇਰੇ ਖਿਆਲ ਸਭ ਤੋਂ ਇੰਪੋਰਟੈਂਟ ਪਾਰਟ ਹੈ ਕਿਸੇ ਵੀ ਸੰਘਰਸ਼ ਨੂੰ ਗਾਹਾਂ ਚਲਾਉਣ ਦਾ ਕਿਉਂਕਿ ਜਦੋਂ ਸਾਨੂੰ ਕਿਸੇ ਚੀਜ਼ ਦਾ ਗਿਆਨ ਨਹੀਂ ਹੁੰਦਾ ਅਸੀਂ ਸਿੱਖਿਅਤ ਨਹੀਂ ਆ ਇਗਨੋਰੈਂਸ ਜਿਹੜੀ ਉਹਦੇ ਚੋਂ ਕਾਫੀ ਕੂੜ ਪ੍ਰਚਾਰ ਕਿਸਮ ਦੀਆਂ ਚੀਜ਼ਾਂ ਕਾਫੀ ਨਿਕਲਦੀਆਂ ਨੇ ਔਰ ਉਹ ਲੋਕਾਂ ਦਾ ਜਦੋਂ ਨਹੀਂ ਕਿਸੇ ਵਿਸ਼ੇ ਤੇ ਪਕੜਿਆ ਗਿਆਨ ਨਹੀਂ ਆ ਤਾਂ ਉਹ ਕਿਉਂਕਿ ਅੱਜ ਕੱਲ ਜਿਹੜਾ ਸੋਸ਼ਲ ਮੀਡੀਆ ਉਹਦੇ ਤੇ ਹਰ ਕੋਈ ਆਪਣੇ ਆਪ ਨੂੰ ਮਾਹਰ ਸਮਝਦਾ ਹੈ ਹਰ ਵਿਸ਼ੇ 'ਚ ਤਾਂ ਉਹ ਫਿਰ ਕਾਫੀ ਖਲਾਰਾ ਪੈਂਦਾ ਹੈ ਉੱਥੇ ਬਿਲਕੁਲ ਜੀ ਔਰ ਅਨੂ ਜੀ ਵੈਸੇ ਇਸ ਗੱਲ ਦਾ ਸਬੂਤ ਹੈ ਕਿ ਕਾਮਰੇਡ ਦਰਸ਼ਨ ਸਿੰਘ ਕੂਲੀ ਵਰਗੇ ਜਿਹੜੇ ਹੋਰ ਲੋਕ ਨੇ ਜਿਹੜੇ ਯੂਨੀਅਨ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਦਾ ਸਿੱਟਾ ਹੈ ਕਿ ਜਦੋਂ ਸਾਡੀ ਗੱਲ ਆਮ ਜਿਹੜੇ ਕਈ ਕਿਸਾਨ ਤੇ ਮਜ਼ਦੂਰ ਸਾਥੀ ਜਿਹੜੇ ਸਕੂਲਿੰਗ ਵੀ ਨਹੀਂ ਉਹਨਾਂ ਦੀ ਹੋਈ ਔਰ ਉਹਨਾਂ ਨੂੰ ਹਰੇ ਇਨਕਲਾਬ ਤੋਂ ਲੈ ਕੇ ਉਹ ਸਰਮਾਏਦਾਰੀ ਸਿਸਟਮ ਕਿਵੇਂ ਕੰਮ ਕਰਦਾ ਹੈ ਨਵ ਉਦਾਰਵਾਦ ਕਿਵੇਂ ਸੋ ਉਹ ਬਿਲਕੁਲ ਇਹ ਉਹਦਾ ਨਤੀਜਾ ਹੈ ਕਿ ਉਹਨਾਂ ਨੂੰ ਜਿਹੜੇ ਆਮ ਜਿਹੜੇ ਜਥੇਬੰਦੀਆਂ ਦੇ ਵਿੱਚ ਉਹਨਾਂ ਨੂੰ ਸਿੱਖਿਅਤ ਉਹਨਾਂ ਨੂੰ ਇਸ ਗੱਲ ਦਾ ਪੂਰੇ ਦਾ ਪੂਰਾ ਔਰ ਮੈਨੂੰ ਮਹਿਸੂਸ ਹੋ ਰਿਹਾ ਅੱਜ ਕਿ ਘੱਟੋ ਘੱਟ ਸਾਡੀ ਯੂਨੀਅਨ ਦੇ ਵਿੱਚ ਇਸ ਚੀਜ਼ ਦੀ ਕਮੀ ਹੈ ਆ ਆਉਂਦੇ ਸਮੇਂ ਦੇ ਵਿੱਚ ਇੱਥੇ ਵੀ ਕੰਮ ਕੀਤਾ ਜਾਊਗਾ ਜਿਹੜੇ ਹੋਰ ਸਾਥੀ ਆਪਣੇ ਨਾਲ ਕੰਮ ਕਰ ਰਹੇ ਨੇ ਬਿਲਕੁਲ ਸਾਡੇ ਕੋਲ ਮਟੀਰੀਅਲ ਤਾਂ ਬਹੁਤ ਹੈ ਸਾਡੇ ਕੋਲ ਕਿਤਾਬਾਂ ਬਹੁਤ ਨੇ ਹੋਰ ਵੀ ਜਿਹੜੇ ਮਾਡਰਨ ਮਾਧਿਅਮ ਔਰ ਸਾਧਨ ਨੇ ਸਿੱਖਣ ਦੇ ਉਹ ਸਾਰਾ ਕੁਝ ਮੌਜੂਦ ਹੈ ਸ਼ਾਇਦ ਇਹਦੇ ਵਿੱਚ ਕਈ ਕਾਰਨ ਹੋਣਗੇ ਜਿਹਦੇ ਕਰਕੇ ਕਮੀ ਹੈ ਕੁਛ ਤਾਂ ਇੱਕ ਜਿਹੜੇ ਢਾਂਚੇ 'ਚ ਅਸੀਂ ਰਹਿੰਦੇ ਆ ਉਹ ਵੀ ਸਮਾਂ ਕੱਢਣਾ ਕਈ ਸਾਥੀਆਂ ਵਾਸਤੇ ਕਾਫੀ ਮੁਸ਼ਕਿਲ ਹੁੰਦਾ ਹੈ ਕਿ ਪੂਰੀ ਤੁਸੀਂ ਫੁੱਲ ਟਾਈਮ ਨੌਕਰੀ ਕਰਨ ਤੋਂ ਬਾਅਦ ਪਰਿਵਾਰ ਨੂੰ ਵੀ ਸਮਾਂ ਦੇਣਾ ਬੱਚਿਆਂ ਨੂੰ ਵੀ ਦੇਣਾ ਤਾਂ ਹਾਂ ਉਹ ਵੀ ਇੱਕ ਮਸਲਾ ਹਰ ਵਕਤ ਬਣਿਆ ਰਹਿੰਦਾ ਪਰ ਨਹੀਂ ਡੈਫੀਨਿਟਲੀ ਅਸੀਂ ਕੋਸ਼ਿਸ਼ ਜ਼ਿਆਦਾ ਇੱਕ ਐਕਟਿਵ ਰੂਪ 'ਚ ਇਹਦੇ ਤੇ ਅਮਲ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਜਦੋਂ ਤੱਕ ਅਨੂ ਜੀ ਕੋਈ ਵੀ ਯੂਨੀਅਨ ਦਾ ਜਿਹੜਾ ਮੇਨ ਮੁੱਦਾ ਜਿਹੜਾ ਉਹਨਾਂ ਦਾ ਜਿੱਥੇ ਉਹਨਾਂ ਨੇ ਪਹੁੰਚਣਾ ਹੈ ਉਹਨਾਂ ਦਾ ਮੇਨ ਜਿਹੜਾ ਮਕਸਦ ਇਨਕਲਾਬ ਹੋਣਾ ਚਾਹੀਦਾ ਇਹ ਜਿੰਨਾ ਕੰਮ ਹੋ ਰਿਹਾ ਹੈ ਇੱਕ ਇਨਕਲਾਬ ਦੀ ਉਹਦੇ ਵੱਲ ਨੂੰ ਜਾ ਰਹੇ ਆ ਜਿੱਥੇ ਇੱਕ ਜਿਹੜਾ ਸਮਾਨਤਾ ਵਾਲਾ ਜਿਹੜਾ ਸਮਾਜ ਜਿਹੜਾ ਉਹ ਸਿਰਜਿਆ ਜਾ ਸਕੇ ਇਹ ਹਰ ਇੱਕ ਯੂਨੀਅਨ ਦਾ ਇਹ ਏਮ ਹੋਣਾ ਚਾਹੀਦਾ ਨਾਲ ਦੀ ਨਾਲ ਜੋ ਚੱਲ ਰਿਹਾ ਜਿਵੇਂ ਪਹਿਲਾਂ ਸਾਥੀ ਨਾਲ ਗੱਲ ਹੋਈ ਹੈ ਕਿ ਆਲੇ ਦੁਆਲੇ ਮਜ਼ਦੂਰਾਂ ਦੀਆਂ ਕਿਸਾਨਾਂ ਦੀਆਂ ਜਿਹੜੀਆਂ ਇਹ ਸੀਏ ਦੇ ਖਿਲਾਫ ਜਿਹੜੀਆਂ ਮੂਵਮੈਂਟ ਚੱਲ ਰਹੀਆਂ ਉਹ ਤੇ ਹੋਣਾ ਹੀ ਹੋਣਾ ਆ ਪਰ ਜਿਹੜਾ ਐਂਡ ਜਿਹੜਾ ਗੋਲ ਹੈ ਤੁਹਾਡਾ ਉਹ ਢਾਂਚੇ ਨੂੰ ਧੁਰੋਂ ਪੱਟ ਕੇ ਉਹਦੀ ਜਗ੍ਹਾ ਤੇ ਨਵਾਂ ਜਿਹੜਾ ਢਾਂਚਾ ਉਹ ਖੜਾ ਕਰਨਾ ਬਿਲਕੁਲ ਜੀ ਤੋ ਮੇਰੇ ਖਿਆਲ ਸਾਡੇ ਜਿਹੜੇ ਅਗਲੇ ਬੁਲਾਰੇ ਨੇ ਉਹ ਵੀ ਜਲਦ ਸਾਡੇ ਨਾਲ ਸ਼ਾਇਦ ਹੋ ਜਾਣਗੇ ਇਨ ਦ ਮੀਨ ਟਾਈਮ ਇੱਕ ਛੋਟੀ ਜਿਹੀ ਖਬਰ ਜਿਹੜੀ ਇੱਥੇ ਸਥਾਨਕ ਹੈ ਉਹ ਸਰੋਤਿਆਂ ਨਾਲ ਸ਼ੇਅਰ ਕਰ ਲੈਂਦੇ ਇਹ ਮੀਡੀਆ ਵਿੱਚ ਖਬਰ ਸਟਫ ਦੇ ਹਵਾਲੇ ਤੋਂ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ ਕਿ ਇੱਕ ਲਿਕਰ ਸਟੋਰ ਓਨਰ ਜਿਨ੍ਹਾਂ ਦਾ ਸ਼ਾਲਿਨੀ ਲਿਮਿਟਡ ਬਿਜ਼ਨਸ ਦਾ ਨਾਮ ਹੈ ਔਰ ਬਿਜ਼ਨਸ ਦੇ ਡਾਇਰੈਕਟਰ ਔਰ ਓਨਰ ਨੇ ਵੈਨੂ ਮੋਹਨ ਰੈਡੀ ਬਿਰਾਪੂ ਤੋ ਇਹਨਾਂ ਨੂੰ 2017 ਵਿੱਚ ਲੇਬਰ ਇੰਸਪੈਕਟਰਸ ਨੇ ਇਨਵੈਸਟੀਗੇਸ਼ਨ ਕੀਤੀ ਇਹਨਾਂ ਦੇ ਬਿਜ਼ਨਸ ਦੀ ਤੋ ਪਿਛਲੇ ਸਾਲ ਇੰਪਲੋਇਮੈਂਟ ਰਿਲੇਸ਼ਨ ਅਥਾਰਟੀ ਨੇ ਇਹਨਾਂ ਨੂੰ ਜਿਹੜੇ ਆਰਡਰ ਦਿੱਤੇ ਇੱਕ ਤਾਂ ਸੀਗਾ 7 ਦੇ ਕਰੀਬ ਇਹਨਾਂ ਦੇ ਵਰਕਰਸ ਜਿਨ੍ਹਾਂ ਨੂੰ ਐਕਸਪਲੋਇਟ ਕੀਤਾ ਇਹਨਾਂ ਨੇ ਤੋ ਆਦੇਸ਼ ਦਿੱਤਾ ਗਿਆ ਕਿ ਉਹ ਵਰਕਰਸ ਦਾ ਟੋਟਲ ਜਿਹੜੇ ਅਨਪੇਡ ਵੇਜਸ ਨੇ 96,542 ਨਿਊਜ਼ੀਲੈਂਡ ਡਾਲਰ ਇਹ ਰੀਪੇ ਕਰਨ ਉਹ ਵਰਕਰਸ ਦਾ ਔਰ ਉਸ ਤੋਂ ਇਲਾਵਾ ਇੰਪਲੋਇਮੈਂਟ ਲਾਅ ਦੇ ਕਾਫੀ ਸਾਰੇ ਜਿਹੜੇ ਕਲੌਜ਼ ਨੇ ਉਹਨਾਂ ਨੂੰ ਬ੍ਰੀਚ ਕਰਨ ਲਈ 1 ਲੱਖ ਨਿਊਜ਼ੀਲੈਂਡ ਡਾਲਰ ਫਾਈਨ ਪੈਨਲਟੀ
ਇਹਨਾਂ ਨੂੰ ਪਾਈ ਗਈ। ਤੋ ਇਹਨਾਂ ਨੇ ਇਹ ਦੱਸਿਆ ਜਾਂਦਾ ਕਿ 3 ਜਿਹੜੇ ਵਰਕਰਸ ਨੇ 7 ਚੋਂ 3 ਦੀ ਇਹਨਾਂ ਨੇ ਵੇਜਸ ਕਲੀਅਰ ਕਰ ਦਿੱਤਾ ਹੈ। 4 ਜਿਹੜੇ ਬਾਕੀ ਨੇ ਉਹ ਮੇਰਾ ਖਿਆਲ ਇਸ ਸਾਲ ਦੇ ਅੱਧ ਤੱਕ ਕਲੀਅਰ ਕਰਨਾ ਹੈ। ਤੋ ਪੈਨਲਟੀਜ਼ ਜਿਹੜਾ ਉਹ ਅਪੀਲ ਕਰ ਰਹੇ ਨੇ ਉਹ ਡਿਸੀਜਨ ਕਿ ਮੈਂ ਪੈਨਲਟੀ ਨਹੀਂ ਪੇ ਕਰ ਸਕਦਾ। ਤੋ ਨਾਲ ਹੀ ਉਹ ਖਬਰ ਦੇ ਵਿੱਚ ਇਹ ਵੀ ਲਿਖਿਆ ਹੋਇਆ ਸੀਗਾ ਕਿ ਇਹਨਾਂ ਦਾ $1.8 ਮਿਲੀਅਨ ਦਾ ਘਰ ਹੈ। ਤੋ ਹਾਂਜੀ ਉਸ ਤੋਂ ਸਸਤੇ ਕਾਫੀ ਘਰ ਆ ਜਾਂਦੇ ਨੇ ਜਿਹੜੇ ਸਧਾਰਨ ਅਸੀਂ ਵਰਕਿੰਗ ਕਲਾਸ ਲੋਕ ਹਾਂ। ਮਿਲੀਅਨ ਤੋਂ ਥੱਲੇ ਬੇਸ਼ੱਕ ਘਰਾਂ ਦੀਆਂ ਕੀਮਤਾਂ ਉੱਪਰ ਜਾ ਰਹੀਆਂ ਨੇ। ਤੋ ਮੈਂ ਤਾਂ ਇਹੋ ਕਹਾਂਗੀ ਕਿ ਇਹਨਾਂ ਨੂੰ ਆਪਣਾ ਘਰ ਵੇਚ ਦੇਣਾ ਚਾਹੀਦਾ ਤੇ ਜਿਹੜੇ ਇਹਨਾਂ ਦੇ ਫਾਈਨਸ ਨੇ ਔਰ ਬਾਕੀ 4 ਵਰਕਰਸ ਹੈ ਉਹਨਾਂ ਦਾ ਜਿਹੜਾ ਆਊਟਸਟੈਂਡਿੰਗ ਹੈ ਉਹਨਾਂ ਨੂੰ ਪੇ ਕਰ ਦੇਣਾ ਚਾਹੀਦਾ। ਮੈਨੂੰ ਕੋਈ ਜ਼ਿਆਦਾ ਵਕਤ ਨਹੀਂ ਮਿਲਿਆ ਖੋਜ ਕਰਨ ਦਾ, ਸ਼ਾਇਦ ਇਹਨਾਂ ਕੋਲ ਹੋਰ ਵੀ ਕਾਫੀ ਐਸੈਟਸ ਹੋਣਗੇ ਜਿਹਨਾਂ ਇੰਨੇ ਮਹਿੰਗੇ ਘਰ ਐਵੇਂ ਨਹੀਂ ਆ ਜਾਂਦੇ। ਬਿਲਕੁਲ ਜੀ। ਤੋ ਇਹ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਇਹ ਹੈ ਕਿ ਜਿਹੜੇ ਅਗਰ ਕੋਈ ਇੰਪਲੋਇਰ ਭਾਰੀ ਗਿਣਤੀ ਇੰਪਲੋਇਰਸ ਦੇ ਚੰਗੇ ਲੋਕ ਨੇ ਜਿਹੜੇ ਚੰਗੀ ਤਰ੍ਹਾਂ ਆਪਣੇ ਵਰਕਰਸ ਨੂੰ ਟਰੀਟ ਕਰਦੇ ਨੇ, ਪਰ ਫਿਰ ਵੀ ਕੁਝ ਜਿਹੜੇ ਇੰਪਲੋਇਰਸ ਹੈਗੇ ਨੇ ਉਹ ਐਕਸਪਲੋਇਟ ਕਰਦੇ ਨੇ, ਖਾਸ ਕਰਕੇ ਮਾਈਗ੍ਰੈਂਟ ਵਰਕਰਸ ਨੂੰ ਜਿਹੜੇ ਟੈਂਪਰੇਰੀ ਵੀਜ਼ਾ ਵਾਲੇ ਨੇ। ਤੋ ਜੇ ਅਗਰ ਉਹਨਾਂ ਇੰਪਲੋਇਰਸ ਨੂੰ ਕਿਉਂਕਿ ਚੋਰ ਨੂੰ ਲੱਗਦਾ ਹੁੰਦਾ ਕਿ ਮੈਂ ਨਹੀਂ ਫੜਿਆ ਜਾਣਾ, ਅਗਰ ਉਹਨਾਂ ਨੂੰ ਲੱਗ ਰਿਹਾ ਹੈ ਕਿ ਅਸੀਂ ਨਹੀਂ ਫੜੇ ਜਾਵਾਂਗੇ ਤਾਂ ਇਹੋ ਜਿਹੀਆਂ ਖਬਰਾਂ ਵੱਲ ਜ਼ਰੂਰ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਗੌਰ ਫਰਮਾਉਣਾ ਚਾਹੀਦਾ। ਔਰ ਜ਼ਰੂਰੀ ਨਹੀਂ ਹੈ ਕਿ ਤੁਹਾਡਾ ਕੋਈ ਵਰਕਰ ਤੁਹਾਡੇ ਬਾਰੇ ਕਿਸੇ ਨੂੰ ਸ਼ਿਕਾਇਤ ਕਰੇ ਤੇ ਤਾਂ ਹੀ ਇੱਦਾਂ ਦਾ ਐਕਸ਼ਨ ਹੋਏਗਾ। ਉਹ ਜਿਹੜੇ ਮਹਿਕਮੇ ਨੇ ਬੇਸ਼ੱਕ ਥੋੜੇ ਸਲੋ ਚੱਲਦੇ ਨੇ ਪਰ ਉਹ ਪ੍ਰੋਐਕਟਿਵਲੀ ਵੀ ਕਰਦੇ ਨੇ ਇਨਵੈਸਟੀਗੇਟ। ਤੋ ਔਰ ਉਹ ਇਸ ਤਰ੍ਹਾਂ ਵੀ ਜਿਹੜੇ ਨੇ ਉਹਨਾਂ ਦੇ ਰਡਾਰ ਤੇ ਇੰਪਲੋਇਰ ਕਾਫੀ ਸਾਰੇ ਆ ਜਾਂਦੇ ਨੇ ਜਿਹੜੇ ਐਕਸਪਲੋਇਟ ਕਰਦੇ ਨੇ। ਬਿਲਕੁਲ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਔਰ ਇਹਦੇ ਨਾਲ ਦੀ ਨਾਲ ਜਿਹੜੀ ਇੱਕ ਟਰੈਵਲ ਗਲੋਬ, ਹਾਂਜੀ, ਉਹ ਵੀ ਆਪਣੇ ਪੰਜਾਬੀ ਮੀਡੀਆ ਦੇ ਹਵਾਲੇ ਤੋਂ ਖਬਰ ਹੈ ਕਿ ਟਰੈਵਲ ਗਲੋਬ ਨਾਮ ਦੀ ਜਿਹੜੀ ਏਜੰਸੀ ਮਨਰੇਵਾ ਸਥਿਤ ਉਹਨਾਂ ਨੇ ਆਪਣਾ ਬਿਜ਼ਨਸ ਜਿਹੜਾ ਉਹ ਲਿਕੁਇਡੇਸ਼ਨ 'ਚ ਪਾ ਦਿੱਤਾ। ਤੋ ਉਹਨਾਂ ਕੋਲੋਂ ਕਾਫੀ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਟਿਕਟਾਂ ਸਫ਼ਰ ਕਰਨ ਵਾਸਤੇ ਖਰੀਦੀਆਂ ਹੋਈਆਂ ਸੀ ਤੋ ਉਹ ਟਿਕਟਾਂ ਜਿਹੜੀਆਂ ਸੀ ਐਕਚੁਅਲੀ ਇਸ਼ੂ ਨਹੀਂ ਹੋਈਆਂ। ਉਹਦਾ ਮਤਲਬ ਇਹ ਹੈ ਕਿ ਟਰੈਵਲ ਏਜੰਟ ਨੂੰ ਤੇ ਉਹਨਾਂ ਨੇ ਪੈਸੇ ਦੇ ਦਿੱਤੇ ਟਿਕਟ ਖਰੀਦ ਲਈ, ਪਰ ਉਸ ਤੋਂ ਅੱਗੇ ਮੋਟੇ ਤੌਰ ਤੇ ਜਿੰਦਾ ਮੈਨੂੰ ਸਮਝ ਆਉਂਦੀ ਹੈ ਕਿ ਟਰੈਵਲ ਏਜੰਟ ਨੇ ਫਿਰ ਜਿਹੜੀ ਉਹ ਐਕਚੁਅਲ 에ਅਰਲਾਈਨ ਹੈ ਉਹਨਾਂ ਨੂੰ ਫਰਦਰ ਉਹਨਾਂ ਕੋਲੋਂ ਟਿਕਟ ਖਰੀਦਣੀ ਹੁੰਦੀ ਹੈ ਤਾਂ ਉਦੋਂ ਟਿਕਟ ਇਸ਼ੂ ਹੁੰਦੀ ਹੈ। ਤੋ ਉਹ ਜਿਹੜੇ ਹੈ ਉਹ ਇਸ਼ੂ ਨਹੀਂ ਹੋਈ ਟਿਕਟ ਕਿ ਜਿਹੜੀ ਐਕਚੁਅਲ 에ਅਰਲਾਈਨ ਹੈ ਉੱਥੋਂ ਟਿਕਟ ਇਸ਼ੂ ਨਹੀਂ ਹੋਈ, ਪਰ ਪੈਸਾ ਜਿਹੜਾ ਉਹ ਟਰੈਵਲ ਗਲੋਬ ਕੋਲ ਪਹੁੰਚ ਗਿਆ। ਸੋ ਉਹ ਕਾਫੀ ਸਾਰੇ ਲੋਕ ਜਿਹੜੇ ਜਿਨ੍ਹਾਂ ਨੇ ਇੰਡੀਆ ਦੀਆਂ ਮੋਸਟਲੀ ਰਿਟਰਨ ਟਿਕਟਾਂ ਲਈਆਂ ਸੀਗੀਆਂ ਨਹੀਂ ਜਾ ਸਕੇ। ਕੁਝ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਇੱਕ ਪਾਸੇ ਦੀ ਟਿਕਟ ਇਸ਼ੂ ਹੋ ਚੁੱਕੀ ਸੀਗੀ, ਵਾਪਸ ਆਉਣ ਦੀ ਨਹੀਂ ਹੋਈ ਇਸ਼ੂ। ਤੋ ਮਤਲਬ ਕਿ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ। ਔਰ ਦੂਸਰਾ ਅਨੂ ਜੀ ਕਿ ਇਹ ਜਿਹੜੀ ਇਹ ਕੰਪਨੀ ਹੈ ਇਹਦਾ ਜਿਹੜਾ ਓਨਰ ਹੈ ਇਸੇ ਰੇਡੀਓ ਮਾਧਿਅਮ ਦੇ ਉੱਪਰ ਜਿਹੜੀਆਂ ਇਹਨਾਂ ਨੇ ਹੋਰ ਕੰਪਨੀਆਂ ਨੇ ਇਹ ਜਿਵੇਂ ਪਹਿਲਾਂ ਕੀਤਾ ਹੈ, ਹਾਂ ਉਹ ਫਰੂਟ ਪਿਕਿੰਗ ਦੀ ਸੀ ਇਹਨਾਂ ਦੀ ਕੰਪਨੀ, ਉਹ ਬਿੰਦੇ ਐਂਟਰਪ੍ਰਾਈਜ਼ਸ ਕੰਪਨੀ ਸੀ, ਉਹ ਵੀ ਇਹਨਾਂ ਨੇ ਲਿਕੁਇਡੇਟ ਕੀਤੀ ਸੀ। ਪਰ ਹਾਂਜੀ, ਪਰ ਇੰਪਲੋਇਮੈਂਟ ਰਿਲੇਸ਼ਨ ਅਥਾਰਟੀ ਨੇ ਇਹਨਾਂ ਨੂੰ ਪਰਸਨਲੀ ਲਾਇਬਲ ਠਹਿਰਾਇਆ ਸੀਗਾ ਕਿ ਬੇਸ਼ੱਕ ਤੁਸੀਂ ਕੰਪਨੀ ਲਿਕੁਇਡੇਟ ਕਰ ਦਿੱਤੀ ਹੈ ਪਰ ਐਜ਼ ਅ ਪਰਸਨ ਉਹ ਦੇਖਦੇ ਨੇ ਤੁਹਾਡੇ ਕੋਲ ਹੋਰ ਕਿਹੜੇ ਐਸੈਟਸ ਨੇ। ਕਾਫੀ ਸਾਰੀਆਂ ਕੰਪਨੀਜ਼ ਨੇ ਇਹਨਾਂ ਦੀਆਂ ਹਾਲੇ ਵੀ ਹੈਗੀਆਂ ਨੇ। ਤੋ ਉਸ ਆਧਾਰ ਤੇ ਇਹਨਾਂ ਨੂੰ ਆਰਡਰ ਦਿੱਤਾ ਗਿਆ ਸੀਗਾ, ਮੇਰੇ ਖਿਆਲ ਕਿ ਕਾਫੀ ਅਮਾਉਂਟ ਵੱਡਾ ਸੀ। ਤੋ ਉਹ ਵੀ ਇਹ ਪੂਰਾ ਉਦੋਂ ਜਦੋਂ ਨਹੀਂ ਸੀ ਕਲੀਅਰ ਕਰ ਸਕੇ ਤਾਂ ਇਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀਗਾ, ਟਾਈਮ ਲਿਮਿਟ ਕਿ ਇੰਨੇ ਟਾਈਮ 'ਚ ਕਰੋ ਨਹੀਂ ਤਾਂ ਇੰਪ੍ਰਿਜ਼ਨਮੈਂਟ ਵੀ ਹੋ ਸਕਦੀ ਹੈ। ਤੋ ਮਤਲਬ ਕਿ ਇੱਕ ਰਿਪੀਟ ਅਫੈਂਡਰਸ ਰਿਪੀਟ ਇਹ ਖਾਸ ਕਰਕੇ ਜਿਹੜੀ ਕੰਪਨੀਆਂ ਜਾਂ ਇਹ ਜੋ ਚਲਾ ਰਹੇ ਨੇ। ਹਾਂ, ਸੋ ਬੇਸ਼ੱਕ ਲਿਕੁਇਡੇਸ਼ਨ ਸਾਡੇ ਸਰੋਤੇ ਸ਼ਾਇਦ ਸੋਚ ਰਹੇ ਹੋਣਗੇ ਕਿ ਅਗਰ ਕੋਈ ਕੰਪਨੀ ਲਿਕੁਇਡੇਟ ਕਰਦਾ ਉਹਦੇ 'ਚ ਕੁਛ ਕੋਈ ਅਨਲੌਫੁਲ ਜਾਂ ਗੈਰ ਕਾਨੂੰਨੀ ਨਹੀਂ ਹੈ। ਸਹੀ ਹੈ ਕਿ ਕਾਨੂੰਨ ਜਿਹੜਾ ਹੈ ਉਹ ਇੰਪਲੋਇਰਸ ਨੂੰ ਇਹ ਪ੍ਰੋਵੀਜ਼ਨ ਦਿੰਦਾ ਹੈ ਕਿ ਤੁਸੀਂ ਅਗਰ ਬਿਜ਼ਨਸ ਤੁਹਾਡਾ ਫਾਈਨੈਂਸ਼ੀਅਲੀ ਵਾਇਬਲ ਨਹੀਂ ਹੈ ਤਾਂ ਲਿਕੁਇਡੇਸ਼ਨ, ਬੈਂਕਰਪਸੀ, ਇਹ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇ ਉਹ ਮੌਜੂਦ ਨੇ ਕਾਨੂੰਨ ਦੇ ਵਿੱਚ। ਪਰ ਜਦੋਂ ਇਹਨਾਂ ਦੇ ਹੋਰ ਅਗਰ ਐਸੈਟਸ ਹੈਗੇ ਨੇ, ਬਿਜ਼ਨੈਸਿਸ ਹੈਗੇ ਨੇ, ਤਾਂ ਇਹ ਤਾਂ ਕੋਈ ਗੱਲ ਨਹੀਂ ਬਣਦੀ ਕਿ ਤੁਸੀਂ ਪਹਿਲਾਂ ਵੀ ਇਹਨਾਂ ਨੇ ਆਪਣੀ ਉਹ ਜਿਹੜੀ ਰਿਸਪੌਂਸਿਬਿਲਿਟੀ ਉਹਦੇ ਤੋਂ ਭੱਜਣ ਲਈ ਜਿਹੜਾ ਬਿੰਦੇ ਐਂਟਰਪ੍ਰਾਈਜ਼ ਸੀ ਉਹਨੂੰ ਲਿਕੁਇਡੇਟ ਕੀਤਾ। ਖੈਰ ਇੰਪਲੋਇਮੈਂਟ ਰਿਲੇਸ਼ਨ ਅਥਾਰਟੀ ਨੇ ਕੈਚਅਪ ਕਰ ਲਿਆ ਇਹਨਾਂ ਨਾਲ। ਤੋ ਹੁਣ ਬੇਸ਼ੱਕ ਇਹਨਾਂ ਨੇ ਇੱਕ ਹੋਰ ਪੰਜਾਬੀ ਮੀਡੀਆ ਆਊਟਲੈਟ ਤੋਂ ਇਹ ਬਿਆਨ ਵੀ ਇਹਨਾਂ ਨੇ ਦਿੱਤਾ ਹੈ ਕਿ ਇਹ ਸਾਰਿਆਂ ਦੇ ਇਕੱਲੇ ਵਿਅਕਤੀ ਜਿਹੜਾ ਵੀ ਪੀੜਤ ਹੈ ਉਹਦੇ ਖੁਦ ਪੈਸੇ ਇਹ
ਪੇ ਕਰਨਗੇ। ਨਾਲ ਇਹਨਾਂ ਨੇ ਇਹ ਵੀ ਬਿਆਨ ਦਿੱਤਾ ਕਿ ਉਹ ਬੇਸ਼ੱਕ ਕੰਪਨੀ ਇਹਨਾਂ ਦੇ ਨਾਂ ਤੇ ਸੀਗੀ, ਇਹਨਾਂ ਨੂੰ ਕੁਝ ਪਤਾ ਨਹੀਂ ਸੀਗਾ, ਉਹ ਸਟਾਫ ਜਿਹੜਾ ਆਪਰੇਟ ਕਰ ਸੀਗਾ ਜਿਹੜੀ ਬੰਦੇ ਉਹ ਸੀਗਾ ਉਹ ਕਿਵੇਂ ਸੀ। ਹਾਂਜੀ ਹਾਂ ਬੇਸ਼ੱਕ ਹਾਂ ਤੁਸੀਂ ਅਗਰ ਸਟਾਫ ਅੱਗੇ ਰੱਖਿਆ ਉਹ ਕੰਪਨੀ ਦੀ ਓਵਰਆਲ ਰਿਸਪੌਂਸਿਬਿਲਿਟੀ ਫਿਰ ਵੀ ਤੁਹਾਡੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮਤਲਬ ਜੇ ਤੁਸੀਂ ਕੈਪੇਬਲ ਨਹੀਂ ਹੈਗੇ ਬਿਜ਼ਨਸ ਫਿਰ ਨਾ ਕਰੋ ਨਾ। ਉਹਦੇ ਵਿੱਚ ਮੈਨੂੰ ਪੱਕਾ ਯਕੀਨ ਹੈ ਵੀ ਜਿਹਨਾਂ ਲੋਕਾਂ ਨੇ ਟਿਕਟ ਲਈ ਆ ਆਮ ਕੰਮ ਹੀ ਹੋਣਗੇ ਨਾ ਮੋਸਟਲੀ। ਹਾਂਜੀ ਬਿਲਕੁਲ ਹਾਂ ਉਹਨਾਂ ਦੀ ਜਿਹੜੇ ਉਹਨਾਂ ਨੇ ਮਿਹਨਤ ਕਰਕੇ ਪੈਸੇ ਕਮਾਏ ਨੇ ਉਹ ਕਿਹੜੇ ਖੂਹ ਚ ਪੈ ਗਏ ਹੈਗੇ ਨੇ। ਔਰ ਕਈਆਂ ਦੀਆਂ ਤੇ ਜੀ ਟਿਕਟਾਂ 5-5 6-6 ਹਜ਼ਾਰ ਦੀਆਂ ਪੂਰਾ ਅਗਰ ਪਰਿਵਾਰ ਜਾ ਰਿਹਾ ਹੈ ਉਹ ਕਾਫੀ ਖਰਚਾ। ਸੋ ਇੱਕ ਕਾਮੇ ਵਾਸਤੇ ਉਹ ਇੰਨੇ ਪੈਸੇ ਜੋੜਨਾ ਇੱਕ ਬਹੁਤ ਮਾਇਨੇ ਰੱਖਦਾ ਹੈ, ਮੁਸ਼ਕਿਲ ਗੱਲ ਹੈ। ਤਾਂ ਉਹਦੇ ਵਿੱਚ ਉਹ ਜਿਹੜੀ ਪਹਿਲੀ ਖਬਰ ਆਈ ਸੀਗੀ ਉਹਦੇ 'ਚ ਵੀ ਜਿਹੜਾ ਲਿਕੁਇਡੇਟਰ ਅਪਾਇੰਟ ਕੀਤਾ ਗਿਆ ਇਸ ਕੰਪਨੀ ਦਾ ਸਾਰਾ ਕੁਝ ਦੇਖਣ ਲਈ, ਉਹਨਾਂ ਦਾ ਨਾਂ ਪਤਾ ਵੀ ਦੱਸਿਆ ਹੋਇਆ ਸੀਗਾ ਕਿ ਜਿਹੜੇ ਪੀੜਤ ਲੋਕ ਨੇ ਕਸਟਮਰ ਨੇ ਉਹ ਉਹਨਾਂ ਨੂੰ ਕੰਟੈਕਟ ਕਰਕੇ ਆਪਣਾ ਪੈਸਾ ਵਾਪਸ ਲੈਣ ਦੀ ਕੋਸ਼ਿਸ਼ ਕਰ ਸਕਦੇ ਆ। ਲਿਕੁਇਡੇਟਰਸ ਜਿਹੜੇ ਉਹ ਬਹੁਤ ਟਾਈਮ ਲਾਉਂਦੇ ਨੇ, ਉਹਨਾਂ ਨੇ ਸਾਰਾ ਜਾਇਜ਼ਾ ਲੈ ਕੇ ਦੇਖਣਾ ਹੁੰਦਾ ਕਿੰਨੇ ਐਸਟ ਹੈ, ਕੀ ਹੈ ਕੰਪਨੀ 'ਚ, ਫਿਰ ਉਹਨਾਂ ਦੀ ਵੰਡ ਪ੍ਰਾਇਓਰਿਟੀ ਦੇ ਹਿਸਾਬ ਨਾਲ ਕਰਨੀ ਹੁੰਦੀ ਹੈ। ਸੋ ਇਹ ਅਸੀਂ ਸਰੋਤਿਆਂ ਨੂੰ ਦੱਸਣਾ ਚਾਹਾਂਗੇ ਕਿ ਕਾਫੀ ਸਮਾਂ ਲੱਗ ਸਕਦਾ ਹੈ ਇਹਦੇ 'ਚ। ਅਗਰ ਉਹ ਜਿਹੜੀ ਦੂਸਰੀ ਖਬਰ ਆਈ ਹੈ ਕਿ ਜਿੱਥੇ ਉਹ ਓਨਰ ਖੁਦ ਕਹਿ ਰਹੇ ਨੇ, ਔਨ ਰਿਕਾਰਡ ਹੈ ਖਬਰ 'ਚ ਲਿਖਿਆ ਹੋਇਆ ਕਿ ਉਹ ਇਕੱਲੇ ਵਿਅਕਤੀ ਦਾ ਪੈਸਾ ਦੇਣਗੇ ਅਗਰ ਉਹ ਵਾਲਾ ਐਵੀਨਿਊ ਜਿਹੜਾ ਉਹਨੂੰ ਪਰਸਿਊ ਕੀਤਾ ਜਾਵੇ ਉਹ ਬਿਹਤਰ ਹੋਏਗਾ ਲਿਕੁਇਡੇਟਰ ਵਾਲੇ ਨਾਲੋਂ, ਕਿਉਂਕਿ ਲਿਕੁਇਡੇਟਰਸ ਤਾਂ ਬਹੁਤ ਸਮਾਂ ਲਾਉਂਦੇ ਨੇ, ਉਹਦੇ 'ਚ ਵੀ ਅਖੀਰ 'ਚ ਕੋਈ ਗਰੰਟੀ ਨਹੀਂ ਹੁੰਦੀ ਕਿ ਤੁਹਾਡਾ ਪੈਸਾ ਵਾਪਸ ਆਏਗਾ ਜਾਂ ਨਹੀਂ ਆਏਗਾ। ਤੋ ਇਹ ਹਾਂਜੀ ਮੇਨ ਹੈ ਇਹਦੇ 'ਚੋਂ ਮੇਨ ਜਿਹੜੀ ਗੱਲ ਹੈ ਕਿ ਇੱਕ ਉਹ ਇਹਨਾਂ ਦੇ ਬਿਜ਼ਨਸ ਮਾਡਲ ਜਿਹੜੇ ਨੇ ਉਹ ਕਿਸੇ ਨਾ ਕਿਸੇ ਤਰ੍ਹਾਂ ਦੀ ਐਕਸਪਲੋਇਟੇਸ਼ਨ ਤੇ ਆਧਾਰਿਤ ਨੇ, ਕੋਈ ਸ਼ੱਕ ਨਹੀਂ। ਔਰ ਬੜਾ ਖਤਰਨਾਕ ਬੜੀ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਇਹਨੂੰ ਕੰਪਨੀ ਨੂੰ ਚਲਾ ਰਹੇ ਨੇ, ਪਿੱਛੇ ਜੇ ਸਾਲ 1.5 ਸਾਲ ਪਹਿਲਾਂ ਦੀ ਗੱਲ ਹੈ, ਇੱਥੇ ਪੰਜਾਬੀ ਇੱਕ ਨਿਊਜ਼ਪੇਪਰ ਹੈ ਜਿਨ੍ਹਾਂ ਨੇ ਇੱਕ ਬੜਾ ਮੁਹਾਜ਼ ਛਿੜਿਆ ਸੀਗਾ ਯੂਨੀਅਨ ਬੈਸ਼ਿੰਗ ਦਾ, ਯੂਨੀਅਨ ਨੂੰ ਬਦਨਾਮ ਕਰਨ ਦਾ, ਤੇ ਇਹ ਵੀ ਉਹਨਾਂ ਦੇ ਵਿੱਚ ਇੱਕ ਉਹਨਾਂ ਦੇ ਗੈਸਟ ਸੀਗੇ ਜਿਹੜੇ ਆਪਣੇ ਵੱਲੋਂ ਯੂਨੀਅਨ ਦੇ ਖਿਲਾਫ ਇੱਕ ਆਰਟੀਕਲ ਦੇ ਵਿੱਚ ਹਾਂਜੀ ਹਾਂ ਆਪਾਂ ਦੱਸਦੇ ਨੇ ਐਨਜ਼ੈਡ ਪੰਜਾਬੀ ਨਿਊਜ਼ ਤੋਂ ਇੱਕ ਆਰਟੀਕਲ ਛਪਿਆ ਸੀਗਾ ਸ਼ੋਸ਼ਣ ਬਨਾਮ ਸੌਦਾ। ਹਾਂ ਉਹਦੇ ਵਿੱਚ ਇਹਨਾਂ ਨੇ ਮੈਂ ਕਿਹਾ 4 ਵਿਅਕਤੀਆਂ ਨੂੰ ਇੰਟਰਵਿਊ ਕੀਤਾ ਸੀਗਾ। ਇੱਕ ਤਾਂ ਸਨੀ ਸਹਿਗਲ ਸੀਗੇ ਜਿਹੜੇ ਟ੍ਰੇਡ ਯੂਨੀਅਨਿਸਟ ਨੇ, ਦੂਸਰੇ ਸੀਗੇ ਇਹ ਜੁਝਾਰ ਸਿੰਘ ਸੀਗੇ ਬਿੰਦੇ ਐਂਟਰਪ੍ਰਾਈਜ਼ਸ ਵਾਲੇ। ਸੋ ਇਹਨਾਂ ਦੀ ਸਟੇਟਮੈਂਟ ਇਹ ਸੀਗੀ ਕਿ ਉਹ ਉਦੋਂ ਇਹਨਾਂ ਦਾ ਉਹ ਚੱਲ ਰਿਹਾ ਸੀਗਾ ਬਿੰਦੇ ਐਂਟਰਪ੍ਰਾਈਜ਼ਸ ਦਾ ਜਿਹੜਾ ਸਾਰਾ ਨਾ, ਉਹ ਕਹਿ ਰਹੇ ਸੀਗੇ ਕਿ ਮੇਰੇ ਨਾਲ ਕਿ MBI ਨੇ ਮੇਰੇ ਨਾਲ ਧੱਕਾ ਕੀਤਾ ਆ, ਮੈਨੂੰ ਇਸ ਤਰ੍ਹਾਂ ਪੈਨਲਟੀ ਵਗੈਰਾ ਪਾ ਕੇ ਆਰਡਰਸ ਦੇ ਕੇ ਮੇਰੇ ਨਾਲ ਧੱਕਾ ਹੋਇਆ ਆ। ਔਰ ਇੱਕ ਮੇਰੇ ਖਿਆਲ ਅਵਤਾਰ ਸਿੰਘ ਸੀਗੇ ਔਰ ਤੀਜੇ ਸ਼ਾਇਦ ਮੁਖਤਿਆਰ ਸਿੰਘ ਸੀਗੇ। ਹਾਂਜੀ ਹਾਂ ਇਹ ਸਾਰੇ ਇੰਟਰਵਿਊ ਉਹਨਾਂ ਨੇ ਕੀਤੇ ਹੋਏ ਸੀਗੇ ਇਹ ਕਿ ਸ਼ੋਸ਼ਣ ਬਨਾਮ ਸੌਦਾ। ਪਹਿਲਾਂ ਤਾਂ ਉਸ ਦੀ ਹੈਡਲਾਈਨ ਹੀ ਚਲੋ ਕਿ ਸ਼ੋਸ਼ਣ ਹੈ ਜਾਂ ਇਹ ਡੀਲ ਹੈ ਨਾ। ਸੋ ਹਾਂਜੀ ਹਾਂ ਠੀਕ ਹੈ ਇਹਨਾਂ ਦੀ ਇੰਟਰਵਿਊ 'ਚ ਸੀਗੀ। ਤਾਂ ਮਤਲਬ ਕਿ ਇੱਕ ਜਿਹੜੇ ਨੋਨ ਐਕਸਪਲੋਇਟਰ ਨੇ ਉਹਨਾਂ ਨੂੰ ਤੁਸੀਂ ਪੁੱਛ ਰਹੇ ਹੋ ਕਿ ਸ਼ੋਸ਼ਣ ਬਨਾਮ ਸੌਦਾ, ਔਰ ਉਹਨਾਂ ਨੇ ਵੀ ਫਿਰ ਅੱਗੋਂ ਉਹੋ ਜਿਹੀ ਇੰਟਰਵਿਊ ਦੇ ਦਿੱਤੀ ਕਿ ਉਹ ਉਹਨਾਂ ਦੀਆਂ ਆਪਣੀਆਂ ਨਜ਼ਰਾਂ 'ਚੋਂ ਕੁਛ ਗਲਤ ਨਹੀਂ ਕਰ ਰਹੇ। ਤਾਂ ਇਹ ਫਿਰ ਇਹ ਰਿਪੀਟ ਹੀ ਕਰਨਗੇ ਨਾ, ਇਹ ਚੱਲਦਾ ਰਹੇਗਾ। MBI ਇੱਕ ਵਾਰੀ ਉਹਨਾਂ ਨੂੰ ਭੁਲੇਖਾ ਲੱਗ ਗਿਆ, ਸੋ ਹੁਣ ਇਹ ਦੂਜੀ ਵਾਰੀ ਫਿਰ ਮੁੜ ਕੇ ਉਹੋ ਜਿਹੀ ਕਹਾਣੀ ਇਹਨਾਂ ਨੇ ਹੁਣ ਤੇ ਲਿਕੁਇਡੇਟ ਹੀ ਕਰ ਦਿੱਤਾ ਨਾ। ਸੋ ਉਹ ਜਿਹੜੇ ਇਹਨਾਂ ਦੇ ਕਸਟਮਰ ਸੀਗੇ ਉਹ ਵਿਚਾਰੇ ਹੁਣ ਖੱਜਲ ਖੁਆਰੀ ਹੋਣਗੇ। ਉਹਦੇ ਵਿੱਚ ਸਾਨੂੰ ਵੀ 1-2 ਵਿਅਕਤੀਆਂ ਦਾ ਮਾਈਗ੍ਰੈਂਟ ਵਰਕਰ ਐਸੋਸੀਏਸ਼ਨ ਨੂੰ ਅਪਰੋਚ ਕੀਤਾ ਕਿ ਸਾਡੇ ਨਾਲ ਇੱਦਾਂ ਹੋਇਆ, ਤੇ ਹੁਣ ਅਸੀਂ ਜਦੋਂ ਕੰਟੈਕਟ ਕਰਦੇ ਹਾਂ ਉਹਨਾਂ ਨੂੰ ਸਾਡਾ ਫੋਨ ਨਹੀਂ ਚੁੱਕ ਰਹੇ। ਸੋ ਉਹਦੇ ਵਿੱਚ ਅਸੀਂ ਬਿਲਕੁਲ ਸਿੰਪਥਾਈਜ਼ ਕਰਦੇ ਹਾਂ ਜਿਹੜੇ ਪੀੜਤ ਨੇ ਟਰੈਵਲ ਗਲੋਬ ਤੋਂ। ਅਸੀਂ ਤੁਹਾਡਾ ਦੁੱਖ ਦਰਦ ਸਮਝ ਸਕਦੇ ਹਾਂ, ਪਰ ਇਹਦੇ ਵਿੱਚ ਇਹ ਹੈ ਕਿ ਅਸੀਂ ਸ਼ਾਇਦ ਐਜ਼ ਮਾਈਗ੍ਰੈਂਟ ਵਰਕਰ ਐਸੋਸੀਏਸ਼ਨ 'ਚ ਇਹਦੇ 'ਚ ਕੁਛ ਖਾਸ ਕਿਸੇ ਦੀ ਮਦਦ ਨਾ ਕਰ ਸਕੀਏ, ਕਿਉਂਕਿ ਸਾਡਾ ਜਿਹੜਾ ਉਹ ਕੋਰ ਇੰਪਲੋਇਮੈਂਟ ਮੈਟਰ ਜਿਹੜੇ ਨੇ ਜਿੱਥੇ ਕੋਈ ਵਰਕਰ ਐਕਸਪਲੋਇਟ ਹੋਇਆ ਹੁੰਦਾ ਉਹ ਸਾਡਾ ਕੋਰ ਫੋਕਸ ਹੁੰਦਾ ਆ। ਸੋ ਇਹਦੇ ਵਿੱਚ 2 ਵਿਅਕਤੀਆਂ ਨੇ ਸਾਨੂੰ ਫਿਲਹਾਲ ਇੱਕ ਨੇ ਕੰਟੈਕਟ ਕੀਤਾ। ਤਾਂ ਜਾਂ ਤਾਂ ਇਹਦੇ 'ਚ ਕੋਈ ਜਿਹੜੇ ਜਿੰਨੇ ਵੀ ਪੀੜਤ ਨੇ ਉਹ ਸਾਰੇ ਇਕੱਠੇ ਹੋ ਜਾਣ ਇੱਕ ਜਗ੍ਹਾ ਤੇ, ਫਿਰ ਸ਼ਾਇਦ ਉਹਦੇ 'ਚੋਂ ਕੁਛ ਨਿਕਲ ਸਕਦਾ ਹੈ। ਨਾਲ ਮਿਲਦੀ ਜੁਲਦੀ ਗੱਲ ਕਰ ਰਹੀ ਹੈ ਕਿ ਆਹ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਹਰ ਮਸਲੇ ਦੇ ਵਿੱਚ ਅਸੀਂ ਉਹ ਸ਼ਾਮਲ ਨਹੀਂ ਹੋ ਸਕਦੇ, ਔਰ ਅਸੀਂ ਕਹਿੰਦੇ ਕਿ ਅਸੀਂ ਤੁਹਾਡੀ ਇਸ ਮਸਲੇ ਦੇ ਉੱਪਰ ਨਹੀਂ ਗੱਲਬਾਤ ਕਰ ਸਕਦੇ, ਔਰ ਅਸੀਂ ਟ੍ਰਾਂਸਪੇਰੈਂਟਲੀ ਦੱਸ ਵੀ ਦਿੰਦੇ ਹਾਂ। ਜਦੋਂ ਤੁਸੀਂ ਉਹ ਦੱਸਦੇ ਹੋ ਉਹਨੂੰ ਵੀ ਇੱਕ ਨੈਗੇਟਿਵਲੀ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਫੇਕ ਆਈਡੀਆਂ ਚਲਾ ਕੇ ਜਿਹੜੇ ਐਕਸਪਲੋਇਟਰ ਨੇ, ਜਦੋਂ ਅਸੀਂ ਕਿਸੇ ਨੂੰ ਨਾ ਕਰਦੇ ਹਾਂ ਉਹ ਵੀ ਜਿਹੜੀਆਂ ਚਿੱਠੀਆਂ ਨੇ ਉੱਥੇ ਉਹਨਾਂ ਨੇ ਪਾਈਆਂ ਹੋਈਆਂ। ਸੋ ਮੈਨੂੰ ਲੱਗਦਾ ਸਾਥੀ ਮਾਈਕ ਆ ਗਏ, ਮੈਂ ਉਹਨਾਂ ਨੂੰ ਲੈ ਕੇ ਜ਼ਰੂਰ ਹਾਂਜੀ ਬੇਸ਼ੱਕ ਜਿਨ੍ਹਾਂ ਨੇ ਭੰਡੀ ਪ੍ਰਚਾਰ ਕਰਨਾ ਉਹਨਾਂ ਨੇ ਕਰੀ ਜਾਣਾ।
ਅਗਰ ਅਸੀਂ ਕਿਸੇ ਨੂੰ ਨਾ ਕੀਤੀ ਹੈ ਉਹਦੇ ਪਿੱਛੇ ਕੋਈ ਕਾਰਨ ਹੈ, ਉਹ ਕਾਰਨ ਦੇਖ ਕੇ ਉਹਨਾਂ ਨੂੰ ਨਾ ਕੀਤੀ ਗਈ ਹੈ, ਤੋ ਨਹੀਂ ਤੁਹਾਨੂੰ ਉਹ ਵੀ ਗੱਲ ਠੀਕ ਲੱਗਦੀ ਤਾਂ ਠੀਕ ਹੈ। ਅਸੀਂ ਜਿਹੜਾ ਆਪਣਾ ਕੰਮ ਹੈ ਜਿਹੜਾ ਐਮਪਲੋਇਮੈਂਟ ਲਾਅ ਦੇ ਦਾਇਰੇ ਦੇ ਵਿੱਚ ਰਹਿ ਕੇ ਕਰਦੇ ਹਾਂ ਉਹ ਕਰਦੇ ਰਵਾਂਗੇ। ਤੋ ਦੋਸਤੋ ਇੱਕ ਗੀਤ ਤੋਂ ਬਾਅਦ ਫਿਰ ਤੁਹਾਡੇ ਨਾਲ ਅਸੀਂ ਹੋ ਜਾਵਾਂਗੇ, ਇਸ ਤਰ੍ਹਾਂ ਤੁਸੀਂ ਨਾਲ ਜੁੜੇ ਰਹਿਣਾ। ਦੋਸਤੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਸਵਾਗਤ ਹੈ ਪ੍ਰੋਗਰਾਮ ਰੇਡੀਓ ਇਨਕਲਾਬ ਵਿੱਚ। ਇਸ ਵਕਤ ਸਾਡੇ ਨਾਲ ਸਾਥੀ ਮਾਈਕ ਟ੍ਰੀਨ ਹੋ ਗਏ ਨੇ, ਜਿਹੜੇ ਕਿ ਮੈਂ ਸ਼ੁਰੂ 'ਚ ਵੀ ਦੱਸਿਆ ਸੀਗਾ ਨੈਸ਼ਨਲ ਡਾਇਰੈਕਟਰ ਨੇ ਯੂਨਾਈਟ ਯੂਨੀਅਨ ਦੇ, ਔਰ ਨਾਲ ਹੀ ਗਲੋਬਲ ਪੀਸ ਐਂਡ ਜਸਟਿਸ ਆਕਲੈਂਡ, ਜਿਹੜਾ ਕਿ ਹੁਣ ਗਲੋਬਲ ਪੀਸ ਐਂਡ ਜਸਟਿਸ ਆਓਤੇਆਰੋਆ ਬਣ ਗਿਆ, ਉਹਨੂੰ ਲੀਡ ਕਰਦੇ ਨੇ। ਤੋ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਖਾਸ ਕਰਕੇ ਜਿਹੜਾ ਈਰਾਨ 'ਤੇ ਇਸ ਵਕਤ ਹਮਲਾ ਕੀਤਾ ਗਿਆ US ਦੁਆਰਾ, ਬਦਮਾਸ਼ੀ ਕੀਤੀ ਗਈ ਹੈ ਬਕਾਇਦਾ, ਉਹਦੀ ਜੋ ਜੀਓਪੋਲਿਟਿਕਸ ਅਸੀਂ ਪਹਿਲਾਂ ਵੀ ਪ੍ਰੋਗਰਾਮਾਂ 'ਚ ਡਿਸਕਸ ਕਰਦੇ ਰਹਿੰਦੇ ਹਾਂ। ਤੋ ਅੱਜ ਮਾਈਕ ਨਾਲ ਇਹਦੇ 'ਤੇ ਗੱਲ ਕਰਾਂਗੇ, ਔਰ ਆਉਂਦੇ ਸਨੀਚਰਵਾਰ ਜਿਹੜਾ ਇੱਥੇ ਪ੍ਰੋਟੈਸਟ ਐਕਸ਼ਨ ਰੱਖਿਆ ਗਿਆ ਉਹਦੀ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ। ਤੋ ਇਸ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹਿਣਾ। Comrade Mike, welcome to the Radio Inqilaab. Good to be here. Mike, we only have half an hour or so because this topic is so wide. This is the imperialist project in Arabic countries, because it's Iran, Iraq, Saudi. It's all connected to each other. So first of all, the cold blooded murder of Qasim Soleimani, they're well respected general. I was reading the news. In his funeral, there is so many people, 60 people actually died with stampede. Right? And he was so popular, and this is the fellow who is responsible to get rid of ISIS and the US imperialist power. They bombed a sovereign country and killed one of their respected general. So in the wider context, Iran-Iraq war and the imperialism, what's your view? What's going on here? It is a escalation of the broader war drive by the Trump administration as the government of the leading imperialist nation on earth. Trump had, in order to get elected, pretended to be less sympathetic to overseas adventures, but as president he has deepened and extended them. And now you mentioned Trump because there's a impeachment charges going against him. So this can be a diversion. Well, it can be a diversion. I don't think that's the central not the central purpose of it. He had a quite deliberate policy to
intensify pressure on Iran in the region and as an ally of Israel. So prior to this recent killing, and it was an assassination, nothing else, an assassination of a person, a military figure from another government who was on a diplomatic passport, who was travelling in order to try to improve relations between Iran and Saudi Arabia and Iraq. And the United States has actually been working with Iran over the last couple of years, essentially, in Iraq. But in order to restore some governability to that country, but Trump has decided to tear up that process that had somewhat reduced tensions that had begun under Obama in order to escalate the war. What I think has happened is that they expected to establish some sort of when they invaded Iraq, they expected to establish some sort of neo-colonial regime. They were met by fierce resistance. Thousands of US soldiers were killed and injured after the occupation. And it was impossible to simply impose the people that they had brought back there as flunkies in the government. They had to move towards an elected form of government, but to achieve that, they needed Iran's cooperation. That's when there was a somewhat lessening of tensions with Iran, and Iran was able to reach an agreement with the Obama government in order to essentially, they were co-governing Iraq, right? But because half the population Shiite, half the population Sunni, and they needed to, in order to, and the religious, the religious hierarchies based in Iran are very influential in Iraq. So in order to govern Iraq, they needed the cooperation of Iran. So they reduced the tensions of Iran and allowed them to remove some of the sanctions that were on them in order to essentially co-govern Iraq. Trump comes in and tears that up, and now there is the very and remember after they set up that sort of co-governance sort of more or less situation, the troops were withdrawn. Obama withdrew the troops from Iraq for a short period when and he sent some back. Yes, well, so they were withdrawn when the Iraqi Parliament refused to give the U.S. troops immunity for anything that they did inside. So they were asserting their sovereignty, just like the Iraqi Parliament has now asserted its sovereignty and asked all foreign troops to leave. There's a very real risk that this pressure on Iran is going to lead to a war on a much broader scale. That Iran is a much bigger country, has a much more military experience, and it could be a very bloody affair if it happens that way. Or there could be a sort of continuation of a contest for influence over inside Iraq, which doesn't allow Iraq to essentially the freedom to govern itself again. So now the US is starting to treat Iraq as a colony. They're just ignoring the decisions of its parliament and government to ask them to leave, and they are preparing to continue the fight against Iran and Iranian influence forces. Because again, among the people killed were commanders in the Iraqi army. So in that period when, because after the US withdrew its forces, the Iraqi army simply collapsed at the first test, right? This army, which the US had been training for almost a decade, had spent billions and billions of dollars on. The first sort of little whiff of danger from the ISIS forces in the army simply collapsed. So in order to defeat ISIS,
This is where, in order to end the war inside Iraq, in order to defeat the ISIS forces, Iran and the US essentially cooperated in the formation of militias, under which different ones they had some influence. So the Americans were supporting Kurdish militias and other military forces of the Iraqi state. Iran was supporting militia forces that are religious, political, and tribal sort of based. And it was these militia forces who took, rather than the older Iraqi army forces, that battled and defeated ISIS. Then those militias were incorporated into the Iraqi army. So these so-called militia commanders that were killed by in this attack on the Iranian commander were actually official army units and official army commanders on the payroll of the Iraqi state. So the US assassinated the military leaders of the state that they allegedly are meant to be there to help. Yeah. It's a bizarre situation, and it will lead to wider war unless we get those imperialist forces out of there, all of them out of there. New Zealand is there supporting the US. They shouldn't be there. This training of the Iraqi army. It's a fakery in order to allow for US imperialist intervention and domination of the region. We're fig leaves in that sort of process, and it's complete waste of money. The Iraqi army has been and probably will become another corrupt institution of that state until the Iraqi people are completely free. Yeah, because we know from Afghanistan venture with the Nikki Hagar, because our soldier was not only training, they were actually part of the fighting troops. Mike, the something quite shocking because when the Iraqis parliament is saying leave our country to US imperial forces, and the Trump is saying you have to pay something like $9 billion, but the original aim to go to Iraq was spread of the democracy and the weapons of mass destruction. Also, just to add to that, I was listening to Professor David Harvey on this recent, the title was The Culture and War, because Trump openly saying he is going to bomb all those historical, because Iran and especially Iran is the cradle of civilization. So what do you think? The guy thinks like a psychopath. The guy thinks like a mobster, like he's a mafia don, and or something. And in many ways, the leaders of US imperialism are monsters, are mafia dons. They have carried out horrendous wars over many decades in Latin America, across the Middle East, across Asia, in order to try to enforce their domination and continued exploitation. But Trump simply, in the twittering age where you can allow ignorance, it's ignorance and racism and imperialist arrogance, it's full free reign. Then he feels, and the narcissism associated with his sort of personality. Yes, of course. That sort of megalomania, narcissism, all of that. But many of these types of attitudes have been present in other US presidents. Nixon was a notorious anti-Semite, racist sort of bigot, right? And if he'd been tweeting on a daily basis, that would have been obvious. Bush had very similar attitudes. The Democrats pretend to be more liberal, but in their heart of hearts, they are the imperialists of the same empire, and the Clintons were both Clintons were supporters of imperialist intervention and regime change in order to support the US empire, and I'm sure if we'd had access to their Twitter accounts, that would have been, or if they'd had them, they similar sort of imperialist attitudes would have been. In fact, we did get it, right? We did get that sort of that from Clinton with the murder of Gaddafi. Yes. Right? So she celebrated. Yes, we got him, and she said
We got him, and we can't remember the exact. Psychopath. The butchering of a government leader. Whatever we think of sort of Gaddafi, he was a government leader, and he was caught by militias that were financed by the French and the British and the Americans, and now, you know, I don't know, was it how long ago? Sort of many years later, poor old Libya is still a hellhole without a central government, a continuing civil war, ISIS forces, you know, and different states intervening to sort of try and. So you've got Turkey intervening, you've got Greece intervening, you've got Russia. You know, you've got all sorts of countries intervening in Libya, and it does, and a constant permanent civil war and massive sort of migration. So that's the sort of liberation that imperialism brings, and it's not a pretty picture, and we shouldn't cheer it on when they use the language of democracy, freedom, and so on. Then we should expose that for the lie it is. Expose it for the lie it was for the people of Libya, and the lie it will be for the people of Iraq or Iran if the imperialists have their way. Now, these countries, you know, they do have their problems, and they have their own protests and people who want a different way of life in Iraq or in Iran or whatever. But they are united in opposition to the empire, trying to restore their domination, and should be allowed the freedom to do so. To have to reform whatever form of government they choose to make, not what the empire wants to impose on them. Something I found the words of an imperialist. Hillary Clinton. We came, we saw, he died. Pig. She's just a pig. She was directly responsible for the Secretary of State for the overthrow of an elected government in Honduras, and celebrated it. You know, they were part of the sanctions being imposed. Obama and the Clintons are the sanctions imposed on the Venezuelan government. Yeah, we'll talk about that, because I know. From US, she was running this project against Libya, and in the UK, what's his name? He's supposed to be the Prime Minister from National Party, the guy who speaks slowly. Hague. William Hague. William Hague. Right? And he was the one who spread the rumor, the Gaddafi soldier. They have a full container of Viagra, and they are going and rape. Just a total. They would tell whatever lies that people that they think is necessary to get people to do it. Because I remember the preparations for the Iraq War. We had the a tearful young. Ostensibly a nurse at a hospital in Kuwait, who very in a very scripted presentation sobbing with tears, described the tearing of babies out of incubators and being thrown on the floor by Iraqi soldiers. And it came out later that she was the daughter of the ambassador in the Kuwaiti ambassador in the United States, and it was an entirely scripted performance prepared by a PR firm. But many people believed it and still believe that lie. The lie carries, but the rebuttal tends to be ignored. Now, Mike, you mentioned something very important. The Libya, Iraq, Afghanistan, because these wars are fought not to spread democracy, but to create chaos, and that's the proof of what's because I don't know how true it is. I read in Iran they found actually new resources of oil. This is like 1 billion something barrel of oil. Now, obviously, if imperial US or European imperial forces, they can't go there directly. They have to destroy the country first, and then get to their resources. Is that a right assessment?
there's a lot of arrogance and racism associated with what they think they can achieve. But the system requires the domination of the natural resources of the world. The system and the biggest oil companies, and they overwhelmingly are based in the richest countries in the world. The biggest resource extractors are based in the richest countries in the world. The United States, Western Europe, Japan, Australia. And they need to control the extraction of the wealth, and they need to control the exploitation of the labour. And so they will do what they think is necessary to maintain that control. So particularly where there are governments come to power that have a more nationalistic or democratic character. They not always go together, but that try to control these resources. So Libya had a nationalistic government that tried to control its resources, and not a very democratic one, but it was standing and tried to control the resources of the country, and they had despite the dictatorship, had one of the highest standards of living of any country in Africa, and now probably one of the lowest. But in Iran, they had elected a nationalist government in the 50s, which was overthrown by the an intervention from, because they wanted to control their resources. I think it's interesting. I think it's interesting actually that even though that now Saudi Arabia is moving to, which actually had up till now has had it was a state-owned company. They're actually moving to privatise it and bring in international capital to the ownership and management of that Saudi Arabian company, which is, I think, probably something they're doing at the behest of the US and because even though it's a right-wing sort of dictatorship still being state-owned, the empire doesn't like that necessarily. And similarly, so all of these countries that have significant resources have been subject to imperialist interventions to try to change the course of those governments. They will try and do it without direct invasions if they can, but if they think it may require an invasion, then they will do that if they can think that they can get away with it. I think but it's actually occupying and being able to rule a foreign land in a neo-colonial manner has not proved very successful. Even in a country, one of the poorest nations on earth, like Afghanistan. So after nearly sort of 20 years of sort of occupation, that they still have lost large parts of the country to opposition forces, militia forces. They're still continuing military losses. They still, in fact, they're losing more territory than they've lost more territory in recent years than they've sort of almost lost half the country, and looks like and so similarly when they tried to do the sort of more direct colonial rule in Iraq, they faced a terrible resistance from savage resistance from the Iraqi people. Vietnam, whatever, you see, after Vietnam, there was what was dubbed the Vietnam syndrome, that because they'd lost that war effectively, the empire was gun shy for a period, or seemed to be gun shy for a period. The Bush crowd, Pax Americana, they rewrote the rule book. They claimed that they should never have lost in Vietnam, and we should be able to go to war if we need to go to war. We should be able to impose our will, and we should be able to impose our system, and free markets and whatever. And they throw in a little bit of pretend democracy, a pretend language for democracy to go with it. But the system that they wanted to impose was very real, and that's what they. And so they went, and that they tried
tried to do that in Iraq. They went in there, they smashed the government, they smashed the military, they dissolved the large parts of the state apparatus, they brought in virtually a sort of a moral free market system, they abolished welfare, they abolished all sorts of, and all they ended up, you know, the people rose up, the people fought back, the people started killing the occupation forces, and that's what people will do. So I'm not sure that this is. But yes, they will leave them weakened, and you know, and the sanctions are a form of warfare, right? So they inflict terrible damage on people. So the people of Venezuela, the people of Iran, you know, they are suffering terribly as a consequence of the sanctions that are imposed on them, and people die in their thousands as a consequence of these sanctions, because if they can't access the best medical care, they can't access, you know, simple sort of monetary and other sort of transaction in order to do trade and buy goods, and including very important goods, and that's why. They try to weaken and destroy the spirit of the people, and any nationalist spirit, certainly any socialist spirit that might exist in the governments, and that's true in Venezuela, but the people have been subject to that. Mike, before you come to Venezuela, I just wanted to come to Iran, because something is not clear. What do you think the role of Israel in the whole? Well, they were Israel sees Iran as a sort of as an existential threat, and they openly have been calling for the destruction of the Iranian state and an invasion if possible, and they have carried out their own assassinations of Iranian scientists and military figures, and they see, you see, the problem with Iran has a sort of its own little geopolitical sort of situation. The vast majority of the Iranian people are Shiite, right? So, and Shiites and Sunni Muslims predominate across the Middle East. Generally, the ruling class is Sunni, and the popular class is Shiite, sometimes, so there is an element of, there is certainly an element of that, so Iran has given some sympathy and support to Shiite forces in these different countries, and it's not always the case, because that's not true, for example, in Syria, where they've supported the Syrian government, doesn't have a Shiite government, but there are Shiite forces in Lebanon that have also battled Israel, and the Shiite forces in Iraq that did fight against militias that fought the Sunni ones did do. The Sunni ones also did in Iraq, but the Israel sees Iran as a major threat, in part because of the support Iran gives to other Arab, or when they're not Arab, the Iranians are Persian people, but they give support to other Muslim more broadly, and Shiite forces in particular, but not always, because that's not true in Palestine. But but they have given support to other social and political movements in that are in conflict with Israel, and whether it's Lebanon, Syria, or Palestine, and so removing Iran from the equation. Now it's possible that Israel, which is a nuclear armed state, right, it has weapons. They want to cripple Iran as much as possible. I don't believe that Iran had a nuclear weapons program. They had a nuclear power program, and it might seem strange to people to think that, you know,
you're sitting on a ton of oil. Why would you need nuclear power? But there is a certain there are strong economic and political and other sort of arguments. I don't support. They can do whatever they like. Yeah, I know. I don't like nuclear power as a rule. But as a state, there's some logic in wanting to develop alternative forms of power, and it's their right to do so as a nation. And a nation that has nuclear weapons shouldn't be giving lectures as to what they should do. Now, but yes, Iran has a large population. It's militarily relatively strong, and it's been supportive of forces that Israel does not like, and the U.S. imperialism does not like across the region. So that has been a target, and they have bombed. They supported Iraq in its war against Iran. They even, and so did the United States imperialism. After the Iraq 79 revolutionary developments inside Iran. For several years, Iraq waged a war on Iran, and it was given direct support, including targeting support for their weapons by the US before the US then fell out with Saddam Hussein, who was the president at the time, and that included the gassing of 5,000 Kurds, with chemicals supplied by US, West Germany and others, that they developed their chemical weapons for and used them against the Kurds. Before they started looking for excuses to invade the country. Sure. Mike, the last thing on this topic is on 25th in Auckland. So we are going to rally. Could you tell our listeners? So this is on Saturday, January 25. There's an international day saying no war on Iran. And we've added withdraw New Zealand and US and other troops out of that region, foreign forces out of that region, and to allow the people of Iran to have their self-determination. So the protests will be in a number of centres in New Zealand. I think they're having one in Wellington. Oh, that's good. They're having one certainly in Auckland, where Global Peace and Justice Aotearoa will be assembling at Aotea Square at 2 p.m. and there will be speeches and some music maybe, and then we'll be marching to the US consulate, and we want people to bring old shoes to throw away as part of this is an Iraqi protest style. And it's to sort of honour an Iraqi journalist actually who did it when Bush went to Iraq. And one of the Iraqi journalists took off a shoe and threw it in, and it's an old Iraqi form of insult, and so we're going to do that to the US consulate. Sure. Mike, just saying the topic now. Actually, you shouldn't be here today. I mean, you're supposed to be somewhere else. Mike's supposed to be right now or on the way to Venezuela. So tell us, when people say the people in Venezuela, Cuba, they're so poor, especially the effect of sanctions, and tell us first why you were going there, and I got invited to go there by the Venezuelan consul in Australia, and because he knew that Global Peace and Justice Auckland and myself as an individual had been active in trying to promote some solidarity with Venezuela after their constant attacks on that country. I got the opportunity to go there in, I think, maybe 2005. It's quite a long time ago, but I got an opportunity to spend a few weeks in Venezuela after the Chavez government came to power on a trade union tour. They visited some cooperatives and trade unions and people's power organizations and the Venezuelan Socialist Party that was being formed, and the trade unions that were there. And since that time, I followed events relatively closely and have tried, where possible, to protest the sanctions that have been imposed. So as soon as Chavez was elected to be president, and then was re-elected regularly in elections that nobody questioned. But despite that, Bush and then Obama and now Trump have
impose sanctions on that country. And essentially they're sanctions to, and they have to pretend that Venezuela poses, in order to impose these sanctions, they have to designate Venezuela as a threat to the national security of the United States. And every one of these governments did that, and it was simply a lie. Venezuela is a relatively small country, but it has the misfortune to sit on a giant amount of oil. One of the largest oil, and this is a mixed blessing in life. If you it at times gives you an opportunity to bring in a lot of foreign exchange and to use that in a useful manner, which under the Chavez government they did, and there were radical improvements in life expectancy, healthcare availability, education availability, welfare programs for the poor. But if that is cut off from you and you have no other resource, and the empire can cut you off, every trade in oil is done in US dollars, and so and if the banking system cuts you off, if the trade system cuts you off, then it can paralyze your country, and it has paralyzed Venezuela. The last year has seen, and they had hyperinflation, they had economic decline, they had, but in the last year they appear to have stabilized. So despite a number of direct attempts at coup and military provocations on their border with Colombia, and if Colombia is held up as an example, this is a Colombia, which is next door, is a murderous. A murderous state where the highest death rate for unionists of anywhere in the world. Wow. And social movement activists get murdered. It was run by sort of a quasi-military for a very long time, and got a very right-wing government. And if this is held up to be an example against Venezuela, then it's a very sorry affair. Yeah. But Michael, we only got a few minutes left, so why couldn't you go? Yeah, so I couldn't go because the consul in Australia, the ambassador in Australia, was trying to arrange tickets for me, but the financial sanctions essentially has prevented him being able to access the tickets he was hopeful. He's still saying maybe we'll get them today, but I'm not hopeful. Okay. So sanctions not only infect the people in that country, but also outsiders all around the world. They were trying to get these tickets via Russia, and still they weren't successful. They got some for some Australians, but my one seems to have dropped off the list. Obviously, we're not adversely affected to the same extent, but yeah. Anyway, thank you, Mike. It's been really great to have you on the show. So I'll just quickly translate about Saturday's action for listeners. So दोस्तों माइक ट्रीन ने ਜਿਹੜੀ ਗੱਲਬਾਤ ਕੀਤੀ ਹੈ ਉਹ ਸਾਰੀ ਤਾਂ ਮੈਂ ਟ੍ਰਾਂਸਲੇਟ ਨਹੀਂ ਕਰ ਸਕਦੀ, ਪਰ ਤੁਹਾਨੂੰ ਸਾਰਿਆਂ ਨੂੰ ਪਰਿਵਾਰਾਂ ਸਮੇਤ ਸੱਦਾ ਹੈ ਕਿ ਆਉਂਦੇ ਸ਼ਨੀਚਰਵਾਰ 25 ਜਨਵਰੀ ਨੂੰ ਦੁਪਹਿਰ 2 ਵਜੇ ਆਊਟੀਆ ਸਕੁਆਇਰ ਤੁਸੀਂ ਸਾਰਿਆਂ ਨੇ ਆਉਣਾ ਹੈ। ਨੈਸ਼ਨਲ ਡੇ ਆਫ ਸੋਲੀਡੈਰਿਟੀ ਵਿਦ ਇਰਾਨ ਉਹ ਜਿਹੜਾ ਹੈ ਉਹਨੂੰ ਕਰਾਰ ਦਿੱਤਾ ਗਿਆ। ਸੋ ਇੱਥੇ ਗਲੋਬਲ ਪੀਸ ਐਂਡ ਜਸਟਿਸ ਆਓਤੇਆਰੋਆ ਨੇ ਇਹ ਆਰਗੇਨਾਈਜ਼ ਕੀਤਾ ਹੈ। ਸੋ ਤੁਸੀਂ ਆਉਂਦੇ ਸ਼ਨੀਚਰਵਾਰ ਦੁਪਹਿਰੇ 2 ਵਜੇ ਆਊਟੀਆ ਸਕੁਆਇਰ ਆਉਣਾ ਤੇ ਉੱਥੋਂ ਅਸੀਂ ਮਾਰਚ ਕਰਾਂਗੇ ਜਿਹੜਾ US ਦਾ ਕੌਂਸੂਲੇਟ ਹੈ ਕਸਟਮ ਸਟਰੀਟ ਤੇ ਕਿਉਂਕਿ ਡਿਮਾਂਡ ਇਹ ਹੈ ਕਿ ਸਾਡੀ ਸਰਕਾਰ ਜਿਹੜੀ ਹੈ ਆਪਣੇ ਟਰੂਪਸ ਉੱਥੋਂ ਪੁੱਲ ਕਰੇ ਔਰ ਬਾਕੀ ਦੇਸ਼ ਵੀ USA ਔਰ ਹੋਰ ਜਿਹੜੇ ਵੀ ਫੋਰਨ ਟਰੂਪਸ ਉਸ ਖਿੱਤੇ 'ਚ ਨੇ ਉਹ ਸਾਰੇ ਪੁੱਲ ਬੈਕ ਕੀਤੇ ਜਾਣ। ਔਰ ਤੁਹਾਨੂੰ ਰਿਕੁਐਸਟ ਇਹ ਹੈ ਕਿ ਤੁਸੀਂ ਨਾਲ ਪੁਰਾਣੇ ਜੁੱਤੇ ਲੈ ਕੇ ਆਉਣੇ ਨੇ ਕਿਉਂਕਿ ਉਹ ਇਰਾਕ 'ਚ ਇੱਕ ਜਰਨਲਿਸਟ ਸਾਡੇ ਦੇਸ਼ 'ਚ ਵੀ ਹੋਇਆ ਇੱਕ ਸੀਗੇ ਉਹਨਾਂ ਨੇ ਵੀ ਇੱਦਾਂ ਜੁੱਤੀ ਸੁੱਟੀ ਸੀ ਕਿਸੇ ਪੋਲੀਟੀਸ਼ੀਅਨ ਤੇ। ਸੋ ਅਸੀਂ ਉਹ ਐਮਬੈਸੀ ਜਿਹੜੀ ਹੈ ਉੱਥੇ ਜੁੱਤੇ ਸੁੱਟ ਕੇ ਆਉਣੇ ਨੇ। ਸੋ ਉਹ ਜ਼ਰੂਰ ਤੁਸੀਂ ਨਾਲ ਲੈ ਕੇ ਆਇਓ। तो अगले सोमवार दोबारा मिलेंगे जी। अलविदा। सलाम आखिर के शिकंजे में है ये जान इंसान है कि सहमे बैठे हैं खूंखार दरिंदे हैं रक्सा खूंखार दरिंदे हैं रक्सा से तम को लुत्फ करम इस दुख को
लिखना जुल्मत को ज़िया सर सर को सबा बंदे को खुदा क्या लिखना क्या लिखना हर शाम यहाँ शामे वीरां शामे वीरां हर शाम यहाँ शामे वीरां आसिफ ज़दा रस्ते गलियां जिस शहर की धुन में निकले थे वो शहर दिले बर्बाद कहाँ वो शहर दिले बर्बाद कहाँ सहरा को चमन बन हो गुलशन बादल को रिदा क्या